देख रहे हो जस टीवी, मैं हाँ के पी सिंह, तुहाडा स्वागत करते हैं। तो टू द पॉइंट में अच्छ गल करा के साका नीला तराती वरे बहुत बीत के है। तो जो असी यह चर्चा करते हैं तो साढ़े तो भी सवाल किया जाता कि तुम इस चर्चा को छड़ते क्यों नहीं, क्यों छड़िए, सवाल असं उन्होंने पूछते हैं जेडे कहते चर्चा छड़ दो। इस करके चर्चा कर रहे क्योंकि बरतानवी सरकार ने कुछ दस्तावेज होर जनतक किए है तो उस जनता जनतक किए दस्तावेजा में कई चीज़ा सामने आई है। उन्होंने यह दावा हैगा कि व्यापार खातर सिखा के प्रदर्शन को रोकना चाहती थी बरतानवी सरकार। एक केड़ा व्यापार से जिंद एक कौम की जिंदगी दाँ पर ला दी, एक कौम की जिहड़ी पूरी उम्र है की है, पूरी नस्ल कुशी है जिहड़ी उस नूं दाँ पर ला दिता गया, उस पर सवाल करना लाजमी है। इस करके पूछ रहे हैं की दसते हैं दस्तावेज। दस्तावेज बेपरता हो रहा, तो इस करके बहस भी करनी पै रही है, चर्चा करनी पै रही है। सवाल असं जो पूछा पर उस सवाल तो पहले दस दी अच्छ बहस क्यों कर रहे हैं। बहस इस करके कर रहे हैं कि अदालती हुक्मों तो बाद बरतानिया सरकार ने जनतक किए ने ऑपरेशन ब्लू स्टार न जुड़े कुछ दस्तावेज अंश खुलासा किया गया गुप्त दस्तावेजों में। साका नीला तर तो बाद विदेशों वास्ते सिखा के प्रदर्शन दबन की गल है जी स्वीकारी हैगी है। 1984 में भारत सरकार की मदद करने के मंतव न यह फैसला किया गया भी गल कही जा रही है कि भारत नाल व्यापारक संबंधों को बरकरार रखना सी इस फैसले का आधार। 2014 में पत्रकार फिल मिलर की अर्जी से अदालत ने की मामले की सुनवाई। 30 साल मुकम्मल होने सरकारी कानून मुताबक जनतक हो सकते हैं दस्तावेज, तो यह जिहड़ा केस लंबा चलता रहा तो हुण कोई दस्तावेज सामने आया। इस तो पहले भी कोई सामने आए थे तो जो जो दस्तावेज सामने आएंगे चर्चा करनी बनती है, सवाल पूछना पवेगा। बरतानवी सरकार वांग भारत सरकार भी साका नीला तरह जुड़े दस्तावेज जनतक क्यों नहीं करती, इस सवाल पर बहस करा। खास पैनल साडा मौजूद है, उन्होंने तारुफ करा रहे हैं विक्रमजीत सिंह ने पत्रकार ने। विक्रमजीत सिंह बहुत स्वागत है। हरजीत सिंह अरेवा भारतीय जनता पार्टी ने, गुरप्रीत संधु कांग्रेस ने, सतबीर वाली आम आदमी पार्टी सारे मैं बहुत स्वागत करते हैं। डॉक्टर गुरदर्शन सिंह ढिल्लों सिख स्कॉलर के तौर पर साडा मौजूद रहने के, डॉक्टर ढिल्लों तुहाडा बहुत स्वागत है। डॉक्टर ढिल्लों, हाँ जी, पहला सवाल तुहानू करना चाहुंदा मैं जी जी। डॉक्टर ढिल्लों, बरतानवी सरकार ने जो ये दस्तावेज जनतक किए तुहानू की समझ आया? देखो, ये दस्तावेज एक्सीडेंटली आर्काइव्स आ गए। जिहड़ा फिल मिलर आ एक इन्वेस्टिगेटिव जर्नलिस्ट आ, वह कितने रिसर्च कर रहा है, उसके हाथ पै गए, उसने इन्हों लीक आउट किया। उस तो बाद उत्थे वाह वरोला उठा, सिख जिहड़े जथेबंदियां सी उन्होंने आवाज़ बुलंद की भी सारे जिहड़े दस्तावेज आ इस दे नाल तल्लुक रखते कलूकार 1984 दे नाल, उन्होंने तुसीं डीकोड करो, साढ़े सामने पेश करो। तो वो रिलैक्टेंस सी गवर्नमेंट, पर उसके बावजूद उन्होंने फिर उस तो बाद चले गए वो ट्रिब्यूनल दे कोल। ट्रिब्यूनल ने फैसला दे दिता भी ये डीकोड करो तुसीं भाई, जो कुछ थोड़ा रोल आ, जिस किस्म का मार्केट थैचर प्राइम मिनिस्टर से उसने अपने व्यापारिक जिहड़ी लालच दे नाल इस किस्म की घिनौनी हरकत की, वो सारिया चीज़ां दुनिया के सामने पेश होनिया चाहीदियां। तां उस तो बाद गवर्नमेंट ने की कहा, एक जिहड़ी मोस्ट इंपॉर्टेंट फाइल से उन्हें नहीं डीकोड किया, बाकी दियां डीकोड कर दित्ती है। तो वो भी हुण सवाल यह भी वो फाइल आ जिहड़ी वो सब तो ज़्यादा इंपॉर्टेंट आ, उस दे नाल मतलब जिहड़े उन्होंने नैशनल इंटरस्ट आ वो इनवॉल्वड आ, और किस तरीके नाल वो अपनी जिहड़ी पॉलिटिक्स फाइल डीकोड हो सकती है। हाँ जी, वो फाइल हो सकती है जी, वो सुप्रीम कोर्ट के कोल जाणगे, उत्थे दे हाई कोर्ट कोल जाणगे, उत्थे दी जिहड़ी सिख जथेबंदियां हो सकता वो फैसला ले ले, ये तो मैं नहीं कह सकता ऑन बिहाफ ऑफ द ब्रिटिश गवर्नमेंट। उन्दे विच तुहानू की लगदा की बाहर आ सकदा? उहदे विच बहुत चीज़ां बाहर आ सकदियां, एक चीज़ नहीं। हुण मैं सीक्रेट जिहड़े डाकूमेंट आ किस तरीके दे नाल जिहड़ी गवर्नमेंट आ उस वेले दी, देखो एक गल मैं साफ तौर पर तुहाडे चैनल दे राही करना चाहुंदा कि सिखां ने शुरू तो अंग्रेज़ां ने शुरू तो लैके सिखां दे नाल दुश्मनी कमाई आ। सिखां दी बहुत बड़ी सल्तनत सी, बहुत बड़ा राज सी, और बहुत ही बेखूबी राज सी जिस दे नाल किसे ने धक्का, किसे ने डिस्क्रिमीनेशन, किसे नूं किसे दे नाल किसे किस्म दा दरैत नहीं सी कीता जांदा। अंग्रेज़ां ने धोखाधड़ी दे नाल उन्हां दे उत्ते वार इंपोज़ कर दित्ती। फिर फस्ट एंग्लो सिख वार तो बाद जिहड़ा नाबालिग बादशाह सी सिखां दा, उस ते वो आप ही सरप्रस्त सीगे, और वो किसी दुनिया के हिस्से दे, किसी दुनिया के इतिहास के कदे ऐ नहीं होया भी मैं अपने पुत दे उत्ते वार डिकलेयर कर दिया जिहदा मैं सरप्रस्त हाँ। महाराजा दलीप सिंह उस वेले 9 साल दे सी, और गवर्नमेंट जिहड़ी सी उस ब्रिटिश गवर्नमेंट जिहड़ी सी उसकी सरप्रस्त सी, और उस दे उत्ते वार डिकलेयर करके उन्होंने वो बहाना ला के उन्होंने जिहड़ा सी सारे दी सारी सिख किंगडम आ उसनू अनैक्स कर लिया। उस तो बाद की होया
दुनिया जिन्नी अंग्रेज़ों का इतिहास है हिंदुस्तान दे विच उन्होंने ना कोई मंदिर अपने कब्जे किया ना कोई मस्जिद अपने कब्जे की, लेकिन सिखां दे पंज प्रमुख धार्मिक स्थान जिदे च दरबार साहब भी आने अपने डायरैक्ट कंट्रोल कर लिया। और फिर उस तो बाद उन्होंने कहा भी सिखां दी जिहड़ी आइडेंटिटी की इंटरप्रिटेशन आ उसनूं बदल दिओ। तो उन्होंने एक मिशनरी जर्मन मिशनरी नूं वजीफा दे के ब्रिटिश ईस्ट इंडिया कंपनी ने इत्थे भेजा। तो उस बंदे ने त्रोड़ मरोड़ के सिख जिहड़ी स्क्रिप्चर सी गुरु ग्रंथ साहब उसकी तोड़ मरोड़ के इंटरप्रिटेशन की, जिस दे विच फिर सिखां दे विच बहुत भारी रोस होया। तो वह गुरद्वारियां नूं आज़ाद कराउण दे लई जिहड़ी सारी अकाली मूवमेंट चली अकाली पार्टी का ओरिजन होया उहदे च सैकड़े निर्दोष सिख मारे गए, बहुत सारे जख्मी हुए, लखां सिखां दीआं पेंशनां फोरफिट हो गईआं। उस तो बाद सिखां इह जिहड़े गुरद्वारे सी साडे कंट्रोल च कीते गए। बहुत सारे जिहड़े लोग आ उहनां नूं इह इंप्रैशन आ वी सिख अंग्रेज़ साडे बड़े हमदर्द सी। मैं ये गल प्रूव की आ मेरी किताब आ क्रिटीक ऑफ वैसटर्न राइटिंग ऑन सिख रिलीजन एंड हिस्टरी, उस दी इंट्रोडक्शन दे विच मैं एविडेंस दिते आ कि जिनी दुश्मनी अंग्रेजा ने सिखा नाल कमाई आ उन्नी ना मुसलमाना ने कमाई। दुश्मन है हाँ जी अंग्रेज हुण वी हुण आप देखो हुण वी दुश्मन है अंग्रेज। आ 84 दे दस्तावेज तो सामने आ गए आ इसे इत्थे गल बन गई हुण वी दुश्मन है कि डेफिनेटली डेफिनेटली ठीक है। और ये गल देखो उत्थे जिहड़े साडे बंदे वसदे आ उहनां दा लेजिटिमेट राइट है कि उन्होंने तो तुम उन्होंने तो किंगडम लै ली हूँ तुम उ कहने उन्होंने डिस्क्रिमीनेशन कर दिया जो बेचारे उत्थे रोज रोटी रोजी कमाने लिए गए हुए हैं। तो उन्होंने लैजिट मैं उत्थे पार्लीमेंट को एड्रैस किया मैं कहा दिस इज़ द पास्ट हिस्टरी ऑफ द एंग्लो सिख रिलेशंस सो दे हैव द लैजिटिमेसी टू लिव इन दिस कंट्री बिकॉज यू हैव फोरफिटेड देयर यू नो सॉवरेनिटी बाय बिट्रेइंग द यंग महाराजा हु वाज यू नो माइनर एट दैट टाइम एंड दे मोस्ट ऑफ दैम एग्रीड विद मी एट दैट पॉइंट ऑफ टाइम। बड़ी अच्छी जानकारी तुसीं दे रहे हो डॉक्टर लम्मा, तां रोकना नहीं चाहुंदा सी। थैंक यू विक्रमजीत सिंह। विक्रमजीत सिंह तुहानूं इस तों की समझ आया जिहड़े दस्तावेज आ रहे हो? मैं सियासत कोल बाद जाऊंगा। सब तो इंपोर्टेंट एक कंटीन्यूएशन जिहड़ी रिलीज ऑफ डॉक्यूमेंट्स हो रही है ए फ्रॉम 2014 फिल्म मिलर ने रिलीज कीते सी। उस तो एक बड़ा वड्डा मुद्दा 2014 च आया सी कि ब्रिटिश दी स्पैशल कमांडो सर्विस हैगी SAS स्पैशल एयर सर्विसेज, उहनां दा एक अफसर इंडिया आके उन्हें एक प्लान बनाया सी कि हरिमंदर साहब से ऑपरेशन लॉन्च करके पिंडरांवाले दे जिहड़े बंदे बैठे से बंदूकां लैके उन्होंने किस तरह कढ़ना है। इंदिरा गांधी ने उहदा प्लान अप्रूव भी किया सी, लेकिन जिहड़ा प्लान ब्रिटिश SAS ने इंदिरा गांधी नूं दित्ता सी ओह प्लान ऑपरेशन च नहीं आया, क्योंकि जिहड़ा प्लान ऑपरेशन ब्लू स्टार च गया सीगा ओह प्लान मेजर जनरल KS बराड़ ने 9 इन्फेंट्री डिवीजन दे 2 दिन विच ऑपरेशनल प्लान बना के वैसटर्न आर्मी कमांडर नूं दित्ता सी। सो पॉइंट वन इज़ कि SAS दा रोल सीगा एडवाइजरी रोल, वो प्लान इंप्लीमेंट नहीं होया। सैकेंड जिहड़े हुण डॉक्यूमेंट रिलीज़ होए ने उस टाइम जिहड़े डॉक्यूमेंट रिलीज़ होए से उहदे विच जिहड़े ब्रिटिश इंटैलीजेंस और उन्हां दी एलाइड एजेंसीज दे डॉक्यूमेंट सी ओह ब्रिटिश गवर्नमेंट ने विदहोल्ड कीते ने, दोज आर स्पैसिफिक डॉक्यूमेंट्स। सो उहदे विच की हैगा वी डोंट नो कि उन्हां दा पूरा रोल की सीगा। बट एक पॉइंट बड़ा क्लीयर सी कि मार्गरेट थैचर दी गवर्नमेंट वॉज वेरी कीन टू अबलाइज गवर्नमेंट ऑफ इंडिया स्पेशली बिकॉज मिसिज गांधी वॉज असैसिनेटेड बाय सिख बॉडी गार्ड्स। टू रीजन प्रवेल्ड, वन वॉज के उन्हों का ट्रेड एंड सैकेंड आर्म्स डील्स, जी उन्हों की आर्म्स की डील सी। फॉर एग्जाम्पल उन्होंने ब्रिटिश टॉप मिनिस्टर ने लिखा है कि इंडिया इज़ वॉन्टिंग टू बाय आर्टिलरी गन, बट आर्टिलरी गन दे विच कॉम्पीटिशन बहुत ज़्यादा है दूजे नेशनज़ नाल और ये साड़ी पोलिटिकल इन्फ्लुएंस काउंट करेगा, सो असी इंडिया नू अनॉय नहीं करना। उसके बाद राजीव गांधी गया 1985 पहला US फिर फ्रांस, उन्होंने US और फ्रांस ने राजीव गांधी नू बहुत हॉस्पिटैलिटी बड़ी उसकी कदर की। सो ब्रिटिश गवर्नमेंट वॉन्टिड टू अपीज हिम कि असी दूजे नेशनज़ विच पिछे ना रह जाइए एंड दे वर अफ्रेड के जिहड़े खालिस्तानी सिख एलीमेंट्स हैगे ने ओह किते राजीव गांधी दी विजिट नू डिस्टर्ब ना करन। ਉਹ ਹੋ ਗਿਆ ਉਸ ਟਾਈਮ ਦਾ ਬਰੀਫ ਸਿਨੋਪਸਿਸ। ਹੁਣ ਆਉਂਦੀ ਹੈ ਜਿਹੜਾ ਲੇਟੈਸਟ ਫਿਲਮ ਮਿਲਰ ਨੇ ਡਾਕੂਮੈਂਟਸ ਕੱਢੇ ਨੇ ਉਹਦੇ ਵਿੱਚ ਇਹ ਸ਼ੋਅ ਕੀਤਾ ਹੈ ਕਿ ਬ੍ਰਿਟਿਸ਼ ਗਵਰਨਮੈਂਟ ਆਫ ਮਾਰਗਰੇਟ ਥੈਚਰ ਵਾਜ਼ ਵੈਰੀ ਕੀਨ ਕਿ ਆਫਟਰ ਮਿਸਿਸ ਗਾਂਧੀ ਅਸੈਸੀਨੇਸ਼ਨ ਜਿਹੜੇ ਖਾਲਿਸਤਾਨੀ ਐਲੀਮੈਂਟਸ ਬੈਠੇ ਨੇ ਇੰਗਲੈਂਡ ਵਿੱਚ ਉਹ ਪ੍ਰੋਟੈਸਟ ਡੈਮੋਨਸਟ੍ਰੇਸ਼ਨ ਜ਼ਿਆਦਾ ਨਾ ਕਰਨ, ਉਹਨਾਂ ਨੂੰ ਬੈਨ ਕੀਤਾ ਜਾਏ, ਵਿਚ ਇਜ਼ ਅਨਯੂਜੁਅਲ ਕਿਉਂਕਿ ਵੈਸਟਰਨ ਕੰਟਰੀਜ਼ ਦਾ ਇੱਕ ਇਤਿਹਾਸ ਹੈ, ਇੱਕ ਉਹਨਾਂ ਦਾ ਕਲਚਰ ਹੈ, ਉਹਨਾਂ ਦਾ ਪੋਲੀਟੀਕਲ ਕਲਚਰ ਹੈ, ਉਹਨਾਂ ਦਾ ਲੀਗਲ ਰਾਈਟਸ ਨੇ ਕਿ ਅਸੀਂ ਕਿਸੇ ਨੂੰ ਡੈਮੋਨਸਟ੍ਰੇਟ ਕਰਦੇ ਅਸੀਂ ਰੋਕ ਨਹੀਂ ਸਕਦੇ ਐਸ ਲੌਂਗ ਐਸ ਦੇ ਡੋਂਟ ਰਿਜ਼ੋਰਟ ਟੂ ਵਾਇਲੈਂਸ। ਬਟ ਬ੍ਰਿਟਿਸ਼ ਗਵਰਨਮੈਂਟ ਉਸ ਟਾਈਮ ਇੰਨੀ ਕਲੀਅਰ ਹੈਡਡ ਸੀ ਔਨ ਇੰਡੀਆਜ਼ ਰਿਲੇਸ਼ਨਸ
कि वह कहें इन्हों बैन करो चाहे सानू लॉ भी अमेंड करना पे असं इन्हों बैन करा अज योजे हालात तो नहीं है अज यह जे हालात इसलिए उन्होंने फिक्र क्यों है क्योंकि इंडिया ने भी एक डिमार्श इशू किया है कि जेडे खालिस्तान 2020 का रेफरेंडम के उपर एक लंडन डैक्लरेशन ऑगस्ट 12th नू करन जा रहे हैं सिक्स फॉर जस्टिस ठीक है नो इंडियन गवर्नमेंट का कंसर्न है कि उत्थे बैठ के ये फिर खालिस्तान की गल रेज करेंगे और इंडिया लिए एक इंडिया की टेरिटोरियल इंटेग्रिटी लिए एक बड़ा मुद्दा उठ जाएगा विच इज फ्रॉम इंडिया पॉइंट ऑफ व्यू अ वेरी लेजिटिमेट कंसर्न मेरा सवाल होर सी विक्रम जी से मैं ब्रेक तो बाद आके पूछूंगा जरूर सवाल यह है कि जे कौमांतरी पद्धत ते सियासी 1984 एक सार जां एक सुर विच तुरी हैगी आ ਤਾਂ ਕਿ ਅੱਜ ਇਹੋ ਜਿਹੇ ਹਾਲਾਤ ਤਾਂ ਨਹੀਂ ਹੈਗੇ ਕਿਉਂਕਿ ਪ੍ਰਦਰਸ਼ਨ ਤਾਂ ਅੱਜ ਵੀ ਹੋ ਰਿਹਾ ਸਵਾਲ ਇਹ ਬਹੁਤ ਮਹੱਤਵਪੂਰਨ ਹੈਗਾ ਇਹ ਸਵਾਲ ਕੋਈ ਪੁੱਛਦਾ ਕਿਉਂ ਨਹੀਂ ਪਿਆ ਪਰ ਪੁੱਛਾਂਗੇ ਜ਼ਰੂਰ ਬ੍ਰੇਕ ਤੋਂ ਬਾਅਦ ਆ ਕੇ ਕਿ ਬਰਤਾਨਵੀ ਸਰਕਾਰ ਵਾਂਗ ਭਾਰਤ ਸਰਕਾਰ ਵੀ ਸਾਕਾ ਨੀਲਾ ਤਾਰਾ ਨਾਲ ਜੁੜੇ ਦਸਤਾਵੇਜ਼ ਜਨਤਕ ਕਿਉਂ ਨਹੀਂ ਕਰਦੀ ਇਹ ਸਵਾਲ ਦਹਾਕਿਆਂ ਤੋਂ ਪੁੱਛੇ ਜਾ ਰਿਹਾ ਅਸਾਂ ਜਵਾਬ ਨਹੀਂ ਮਿਲ ਰਿਹਾ ਜਦੋਂ ਤੱਕ ਜਵਾਬ ਨਹੀਂ ਮਿਲੇਗਾ ਅਸੀਂ ਪੁੱਛਦੇ ਰਵਾਂਗੇ ਹਰਜੀਤ ਗਰੇਵਾਲ ਕਿਉਂ ਨਹੀਂ ਜਵਾਬ ਦਿੰਦੇ ਇਸ ਸਵਾਲ ਦਾ ਤੁਸੀਂ ਵੀ ਕਰ ਦਿਓ ਜਨਤਕ ਇਸ ਤਰ੍ਹਾਂ ਕੇਪੀ ਜੀ ਮੈਂ ਗੱਲ ਦੱਸਦਾ ਕਿ ਇਹ ਜਿਹੜਾ ਢਿੱਲੋਂ ਸਾਹਿਬ ਨੇ ਦੱਸਿਆ ਬਹੁਤ ਸਾਰੀਆਂ ਗੱਲਾਂ ਸੱਚਾਈ ਹੈ ਇਹਦੇ 'ਚ ਪਰ ਇਹ ਕਿਉਂਕਿ ਇਸ ਕਰਕੇ ਹੈ ਕਿ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਔਰ ਆਜ਼ਾਦੀ ਦੇ ਲਈ ਵੀ ਸੰਘਰਸ਼ ਕੀਤਾ ਅਤੇ ਸਭ ਤੋਂ ਜ਼ਿਆਦਾ ਨਿਸ਼ਾਨੇ 'ਤੇ ਇਸ ਕਰਕੇ ਆਈ ਹੈ ਇਹ ਕੌਮ ਉਹ ਠੀਕ ਹੈ ਇਤਿਹਾਸ ਢਿੱਲੋਂ ਸਾਹਿਬ ਨੇ ਦੱਸਦਾ ਸਾਰਿਆਂ ਨੂੰ ਇਤਿਹਾਸ ਪਤਾ ਹੈ ਸਿੱਖਾਂ ਨੂੰ ਇਤਿਹਾਸ ਪਤਾ ਹੈ ਗਰੇਵਾਲ ਸਾਹਿਬ ਮੇਰੀ ਗੱਲ ਤੁਹਾਨੂੰ ਵੀ ਪਤਾ ਮੇਰੀ ਗੱਲ ਮੇਰਾ ਸਵਾਲ ਤੁਸੀਂ ਇੱਕ ਸਿਆਸੀ ਨੁਮਾਇੰਦੇ ਹੋ ਗਰੇਵਾਲ ਸਾਹਿਬ ਮੈਂ ਬੜਾ ਸਿੱਧਾ ਸਵਾਲ ਕਰਦਾ ਹਾਂ ਮੈਂ ਗੋਲਮੋਲ ਸਵਾਲ ਨਹੀਂ ਕਰਦਾ ਗਾ ਮੈਂ ਤੁਹਾਨੂੰ ਸਵਾਲ ਸਿੱਧਾ ਕਰ ਰਿਹਾ ਤੁਸੀਂ ਕਹਿ ਰਹੇ ਹੋ ਸਿੱਖਾਂ ਨੇ ਆਜ਼ਾਦੀ ਲਈ ਯੋਗਦਾਨ ਦਿੱਤਾ ਸਿੱਖਾਂ ਦਾ ਇਤਿਹਾਸ ਬਹੁਤ ਵਿਸ਼ਾਲ ਹੈ ਬਹੁਤ ਵੱਡਾ ਸਾਰਾ ਕੁਝ ਤੁਹਾਨੂੰ ਪਤਾ ਫਿਰ ਸਿੱਖਾਂ ਦੀ ਮੰਗ ਕਿਉਂ ਨਹੀਂ ਮੰਨਦੇ ਇੱਕ ਮਿੰਟ ਸੁਣਤਾ ਲਓ ਇਹ ਜਿਹੜਾ ਜੋ ਕੁਛ ਵੀ ਅੱਜ ਤੱਕ ਹੋ ਰਿਹਾ ਇਹ ਇਸ ਕਰਕੇ ਹੋਇਆ ਕਿ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਸੀ ਉਸ ਸਮੇਂ ਜੋ ਸਿੱਖਾਂ ਦੀ ਨਸਲ ਕੁਸ਼ੀ ਹੋਈ ਉਸ ਵੇਲੇ ਉਹਨਾਂ ਨੇ ਉਹਨਾਂ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਿਹੜੇ ਵਿਦੇਸ਼ੀ ਏਜੰਸੀਆਂ ਨੇ ਵਿਦੇਸ਼ਾਂ 'ਚ ਬੈਠੇ ਨੇ ਮਦਦ ਦੇ ਲਈ ਇਸ ਕਰਕੇ ਹੋਇਆ ਉਹ ਉਹਨਾਂ ਦੀ ਗਲਤੀ ਗਰੇਵਾਲ ਸਾਹਿਬ ਤੁਸੀਂ ਇਤਿਹਾਸ ਕਿਉਂ ਦੱਸੀ ਉਹਨੇ ਮੈਂ ਤੁਹਾਨੂੰ ਵਰਤਮਾਨ ਪੁੱਛ ਰਿਹਾ ਮੈਂ ਤੁਹਾਨੂੰ ਪੁੱਛ ਰਿਹਾ ਤੁਸੀਂ ਜਨਤਕ ਕਿਉਂ ਨਹੀਂ ਕਰਦੇ ਕਿਉਂਕਿ ਤੁਹਾਨੂੰ ਵੀ ਹਜੇ ਬ੍ਰਿਟਿਸ਼ ਗਵਰਨਮੈਂਟ ਚਲਾ ਰਹੀ ਹੈ ਸਾਨੂੰ ਬ੍ਰਿਟਿਸ਼ ਗਵਰਨਮੈਂਟ ਕੌਣ ਚਲਾ ਰਿਹਾ ਫਿਰ ਤੁਹਾਨੂੰ ਇਹ ਸਰਕਾਰ ਕਾਂਗਰਸ ਚਲਾ ਰਹੀ ਹੈ ਸਰਕਾਰਾਂ ਦੀ ਆਪਣੀ ਪਾਲਿਸੀ ਹੁੰਦੀ ਹੈ ਜਨਤਕ ਨਹੀਂ ਕਰ ਸਕਦੇ ਉੱਥੋਂ ਬੈਠੇ ਬੈਠੇ ਜਨਤਕ ਨਹੀਂ ਕਰ ਸਕਦੇ ਉਹ ਪਾਲਿਸੀ ਕੀ ਆ ਤੇ ਉਹਦੇ ਲਈ ਤੁਹਾਨੂੰ ਕਿਉਂ ਡਰ ਲੱਗਦਾ ਤੁਸੀਂ ਤਾਂ ਹਮੇਸ਼ਾ ਇਲਜ਼ਾਮ ਲਾਉਂਦੇ ਕਾਂਗਰਸ ਨਹੀਂ ਕੀਤਾ ਤੁਹਾਨੂੰ ਕਿਉਂ ਡਰ ਲੱਗਦਾ ਮੈਨੂੰ ਸਾਨੂੰ ਕੋਈ ਡਰ ਨਹੀਂ ਲੱਗਦਾ ਇਹ ਇੱਕਦਮ ਤਾਂ ਹੋਣ ਵਾਲੀਆਂ ਗੱਲਾਂ ਨਹੀਂ ਹੈ ਸਰਕਾਰ ਦੀ ਕੀ ਪਾਲਿਸੀ 2022 ਤੱਕ ਕਰ ਦੋਗੇ ਤੁਸੀਂ ਹਰ ਚੀਜ਼ 2022 ਲਾ ਜਾਂਦੇ 2022 ਤੱਕ ਕਰ ਦੋਗੇ ਮੈਂ ਤੁਹਾਡੇ ਅੱਗੇ ਰੱਖ ਦਿੰਦਾ ਮੈਂ ਉਸ ਦਾ ਵੀ ਕੋਈ ਵਾਅਦਾ ਨਹੀਂ ਕਰਦਾ ਫਿਰ ਪਰ ਇਸ ਗੱਲ ਦਾ ਕੋਈ ਜਵਾਬ ਨਹੀਂ ਹੈਗਾ ਤੁਹਾਡੇ ਪਰ ਅਸੀਂ ਜ਼ਰੂਰ ਇਸ ਚੀਜ਼ ਦੀ ਡਿਮਾਂਡ ਕਰਾਂਗੇ ਔਰ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਵੀ ਇਹ ਚਾਹੁੰਦਾ ਹੈਗਾ ਸ਼੍ਰੋਮਣੀ ਅਕਾਲੀ ਦਲ ਤਾਂ ਬਹੁਤ ਵਾਰੀ ਤੁਹਾਡੇ ਅੱਗੇ ਡਿਮਾਂਡ ਰੱਖੀ ਹੈ ਹਾਂ ਬਿਲਕੁਲ ਹੁਣ ਅੱਗੇ ਰੱਖਾਂਗੇ ਗੁਰਪ੍ਰੀਤ ਸਿੰਘ ਜੀ ਇਹਨਾਂ 'ਚ ਰੋਲ ਕਿੰਦਾ ਹੈਗਾ ਕਿਸ ਚੀਜ਼ 'ਚ ਆ ਜਿਹੜਾ ਸਾਰਾ ਕੁਝ ਹੋਇਆ ਬਲੂ ਸਟਾਰ ਆਪਰੇਸ਼ਨ ਦੇਖੋ ਜੀ ਆਪਰੇਸ਼ਨ ਬਲੂ ਸਟਾਰ ਵਾਜ਼ ਅ ਬਿਗ ਮਿਸਟੇਕ ਠੀਕ ਹੈ ਇਹਦੇ 'ਚ ਕੋਈ ਦੋ ਰਾਏ ਨਹੀਂ ਇਹ ਸਿੱਖਾਂ ਦੇ ਸਾਈਕੀ ਸਿੱਖਾਂ ਦਾ ਉਹਨਾਂ ਦਾ ਵਜੂਦ ਉਹਨਾਂ ਦੀ ਆਈਡੈਂਟੀ ਐਵਰੀਥਿੰਗ ਵਾਜ਼ ਹਰਟ ਇਟ ਵਾਜ਼ ਅ ਵੈਰੀ ਵੈਰੀ ਸੈਡ ਥਿੰਗ ਦੈਟ ਹੈਪਨਡ ਪਰ ਇੱਕ ਚੀਜ਼ ਮੈਂ ਇੱਥੇ ਕਹਿਣੀ ਚਾਹੁੰਦਾ ਜਿਹੜਾ ਸਵਾਲ ਤੁਸੀਂ ਗਰੇਵਾਲ ਸਾਹਿਬ ਨੂੰ ਪੁੱਛ ਰਹੇ ਹੋ ਉਹਦਾ ਜਵਾਬ ਮੈਂ ਦਿੰਦਾ ਤੁਹਾਨੂੰ ਇਹ ਜਨਤਕ ਇਸ ਕਰਕੇ ਨਹੀਂ ਇਹ ਸਰਕਾਰ ਕਰਦੀ ਪਹਿਲਾਂ ਇਹਨਾਂ ਨੇ ਇਹ ਹਿਸਾਬ ਲਾਇਆ ਸੀਗਾ ਵੀ ਜੇ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਵਾਲਾ ਕਰਾਂਗੇ ਉਹਦੇ 'ਚ ਵੀ ਜਵਾਹਰ ਲਾਲ ਨਹਿਰੂ ਹੋਰੀ ਸਾਰੇ ਫਸਣਗੇ ਉਹਨਾਂ ਦਾ ਨਿਕਲੂਗਾ ਹੁਣ ਕੀ ਹੈ ਇਹਨਾਂ ਦੇ ਆਪਦੇ ਬੰਦੇ ਆਰ ਐੱਸ ਐੱਸ ਦੇ ਬੰਦੇ RSS ਦੇ ਜਿਹੜੇ ਮੋਢੀ ਹੈ ਲਾਲ ਕ੍ਰਿਸ਼ਨ ਅਡਵਾਨੀ ਵਰਗੇ ਉਹ ਇਸ ਗੱਲ ਦਾ ਕਲੇਮ ਕਰਦੇ ਹੈ ਕ੍ਰੈਡਿਟ ਲੈਂਦੇ ਹੈ ਕਿ ਆਪਰੇਸ਼ਨ ਬਲੂ ਸਟਾਰ ਅਸੀਂ ਕਰਵਾਇਆ ਸੀ ਇੰਦਰਾ ਗਾਂਧੀ 'ਤੇ ਪ੍ਰੈਸ਼ਰ ਪਾ ਕੇ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਕਿਹਾ ਲਾਲ ਕ੍ਰਿਸ਼ਨ ਅਡਵਾਨੀ ਨੇ ਕਿਤਾਬ 'ਚ ਵੀ ਲਿਖਿਆ ਚਲੋ ਮੈਂ ਤੁਹਾਡੀ ਗੱਲ ਨੂੰ ਸੱਚ ਮੰਨ ਲੈਂਦਾ ਗੁਰਪ੍ਰੀਤ ਸਿੰਘ ਮੈਂ ਤੁਹਾਡੀ ਗੱਲ ਨੂੰ ਸੱਚ ਮੰਨ ਲੈਣਾ ਤੁਸੀਂ ਕਿਉਂ ਨਹੀਂ ਕੀਤਾ ਫਿਰ ਇਹਨੇ ਸਰ ਰਾਜ ਕੀਤਾ ਕੀ ਜੀ ਤੁਸੀਂ ਕਰ ਦਿੰਦੇ ਹੋ ਜਨਤਕ ਤੁਹਾਡਾ ਤਾਂ ਨਾਮ ਆ ਹੀ ਰਿਹਾ ਕਾਂਗਰਸ ਦਾ ਨਾਮ ਤਾਂ ਆ ਹੀ ਰਿਹਾ ਤੁਸੀਂ ਉਹਨਾਂ ਦਾ ਨਾਮ ਹੀ ਨਸ਼ਰ ਕਰ ਦਿੰਦੇ ਫਿਰ ਮੈਂ ਮੰਨਦਾ ਇਸ ਗੱਲ ਨੂੰ ਕਿ ਇਹ ਜਨਤਕ ਹੋਣਾ ਚਾਹੀਦਾ ਸੀ ਕਿਉਂ ਨਹੀਂ ਕੀਤਾ ਗਿਆ ਕਿਉਂਕਿ ਦੇਖੋ ਜੇ ਤਾਂ ਅਸੀਂ ਕੁਛ ਲੁਕਾਉਣਾ ਸੀ ਤਾਂ ਫਿਰ ਆਪਰੇਸ਼ਨ ਬਲੂ ਸਟਾਰ ਹੁੰਦਾ ਹੀ ਨਾ ਸਾਡੀ ਤਾਂ ਜਿਹੜੀ ਪਾਰਟੀ ਹੈ ਉਹ ਇਸ ਗੱਲ 'ਤੇ ਸਿੱਖਾਂ ਨਾਲ ਪਰਮਾਨੈਂਟ ਇੱਕ ਤਰ੍ਹਾਂ ਦੀ ਸਾਡੀ ਔਨਗੋਇੰਗ ਜਿਹੜੀ ਹੈ ਚੱਲਦੀ ਹੈ ਹਰ ਬੰਦਾ ਇਲਜ਼ਾਮ ਲਾਉਂਦਾ ਕਾਂਗਰਸ 'ਤੇ ਸਾਨੂੰ ਲੁਕਾਉਣ 'ਚ ਕੋਈ ਉਹਦੇ 'ਚ ਫਾਇਦਾ ਨਹੀਂ ਹੈ ਜੇ ਸਾਡਾ ਵੱਧ ਤੋਂ ਵੱਧ ਨਾ ਹੀ ਆ ਜਾਂਦਾ ਨਾ ਤਾਂ ਸਾਡਾ ਅੱਗੇ ਚੱਲੀ ਜਾਂਦਾ ਗੱਲ ਸਿਰਫ ਇੰਨੀ ਹੈ ਕਿ ਜਿਹੜੀ ਅੱਜ ਨਿਕਲੀ ਹੈ ਜਿਸ ਕਰਕੇ ਆਪਾਂ ਬਹਿਸ ਕਰ ਰਹੇ ਹਾਂ ਵੀ ਇਟ ਵਾਜ਼ ਮੋਰ ਆਫ ਇਫ ਇਕਨੋਮਿਕਲ ਐਂਡ ਫਾਈਨੈਂਸ਼ੀਅਲ ਐਡਜਸਟਮੈਂਟ ਆਫ ਅਦਰ ਕੰਟਰੀਜ਼ ਵਿਦ
विद देयर आइडिया के असी बाहरले मुल्क इहदा एडवांटेज किवें ले सकदे आ जिहड़ा इत्थे हलचल हुई है व्यापार ते हथियार दे लई तुसीं इक कौम नूं लेखे लाता नहीं नहीं असी नहीं लाया हां असी नहीं लाया सी जे असी असी लाया आ डॉक्यूमेंट है ਆ ਡਾਕੂਮੈਂਟ ਉਹਨਾਂ ਨੇ ਜਾਰੀ ਕੀਤਾ ਉਹਦੇ ਕੋਲ ਅੰਗਰੇਜ਼ ਦਾ ਕਹਿਣ ਨਾਲ ਕੀ ਆ ਤਾਂ ਉਹਨਾਂ ਦਾ ਲੋਕਲ ਡਾਕੂਮੈਂਟ ਹੈ ਕਿ ਵੀ ਵਿਲ ਬੈਨ ਥੀਸ ਪੀਪਲ ਫਰੋਮ ਪ੍ਰੋਟੈਸਟਿੰਗ ਬਿਕੋਜ਼ ਦੇ ਵਰ ਐਂਟੀਸਪੇਟਿੰਗ ਕਿ ਇਹ ਖਾਲਿਸਤਾਨੀ ਨੇ ਸਿੱਖ ਪਹਿਲੀ ਵਾਰੀ ਹਿਸਟਰੀ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜੋ ਕੁਝ ਹੋਏ ਹਾਲਾਤ ਪੈਦਾ ਔਰ ਸਿੱਖਾਂ ਨੂੰ ਐਜ਼ ਟੈਰਰਿਸਟ ਦੇ ਨਜ਼ਰੀਏ ਨਾਲ ਵੇਖਣਾ ਸ਼ੁਰੂ ਕਰਤਾ ਸੀ ਲੋਕਾਂ ਨੇ ਠੀਕ ਹੈ That was the saddest part. The bravest कौम सारिया तो कुरबानी देने वाली कौम जिदिया कुरबानिया का कोई सिला ही है नहीं गा और कोई एग्जाम्पल नहीं है उन्होंने तुम अज आप तुम देख लो परसों रात दिल्ली के पिंडर वाले की फोटो वाले फट के अंदर करता दिस इज द मानसिकता जी पैदा की गई सी और ये पोलीटिकल पार्टियां आई एम नॉट अबजॉल्विंग माई पार्टी मैं उन्होंने अबजॉल्व नहीं कर रहा गलतियां हुई ने बड़िया व्डिया व्डिया एक जिन्हों माफ नहीं किया जा सकता नहीं माफ किया जा सकता गा नहीं लेकिन यस रिपोर्टां जन तक होनी चाहिए सी उदों भी अज भी होईयां नहीं क्यों नहीं होईयां आई वॉज नॉट पार्टी टू इट जे उदों साडी नहीं मानदी ना सरकार जरूर करवाऊंगा सिखां दी नहीं मानदी सरकार ਸਿੱਖਾਂ ਦੀ ਤੁਹਾਡੇ ਸਾਹਮਣੇ ਮੈਂ ਨਾ ਹੈਰਾਨਗੀ ਤੁਸੀਂ ਸਵਾਲ ਪੁੱਛ ਰਹੇ ਹੋ ਕਿਉਂਕਿ ਤੁਸੀਂ ਵਰਤਮਾਨ ਦੇ ਤੁਸੀਂ ਐਂਕਰ ਹੋ ਤੁਹਾਨੂੰ ਨਹੀਂ ਪਤਾ ਵੀ ਸਿੱਖਾਂ ਨਾਲ ਕੀ ਹੋ ਰਿਹਾ ਤੁਹਾਨੂੰ ਨਹੀਂ ਪਤਾ ਪੰਜਾਬ ਨਾਲ ਕੀ ਹੋ ਰਿਹਾ ਕਿੰਨੇ ਵਾਰੀ ਕੈਪਟਨ ਸਾਹਿਬ ਗਏ ਆ ਦਿੱਲੀ ਦੇ ਵਿੱਚ ਲੈਣ ਕਿਸਾਨਾਂ ਵਾਸਤੇ 200 ਰੁਪਈਆ ਵਧਾਇਆ 200 ਰੁਪਈਆ ਵਧਾਇਆ ਇੱਕ ਫਸਲ ਹੁੰਦੀ ਹੈ ਸਿਰਫ ਉਸ 13 ਚੋਂ ਪੈਡੀ ਪੰਜਾਬ 'ਚ ਬਾਕੀ ਸਾਰੀ ਜਿਹੜੀ ਮਹਿੰਗੀ ਹੋ ਜਾਣੀ ਹੈ ਪੈਡੀ ਕਿੱਥੇ ਫਸ ਗਈ ਪੈਡੀ ਫਸ ਗਈ ਇਸ ਕਰਕੇ ਧੋਖਾ ਜਿਹੜਾ ਤੁਸੀਂ ਕਰਦੇ ਹੋ ਸਤਿ ਸ੍ਰੀ ਅਕਾਲ ਆਮ ਆਦਮੀ ਪਾਰਟੀ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀਗੀਆਂ ਆਮ ਆਦਮੀ ਪਾਰਟੀ ਦਾ ਇਸ 'ਤੇ ਕੀ ਪ੍ਰਤੀਕਰਮ ਦੇਖੋ ਆਮ ਆਦਮੀ ਪਾਰਟੀ ਬਿਲਕੁਲ ਇਸ ਸਟੈਂਡ 'ਤੇ ਪਹਿਲਾਂ ਵੀ ਖੜੀ ਰਹੀ ਹੈ ਅਤੇ ਹੁਣ ਵੀ ਖੜੀ ਰਹੀ ਹੈ ਕਿ ਜਿਹੜਾ 84 ਦਾ ਕਤਲੇਆਮ ਹੋਇਆ ਉਹ ਬਹੁਤ ਗਲਤ ਹੋਇਆ ਕਾਂਗਰਸ ਦੀ ਇੱਕ ਚਾਲ ਸੀਗੀ ਹੁਣ ਜਿਹੜਾ ਡਾਕੂਮੈਂਟ ਨਿਕਲ ਕੇ ਆਇਆ ਆਪਾਂ ਜੇ ਡਾਕੂਮੈਂਟ ਦੀ ਗੱਲ ਕਰੀਏ ਜਿਵੇਂ ਢਿੱਲੋਂ ਸਾਹਿਬ ਨੇ ਗੱਲ ਕੀਤੀ ਹੈ ਕਿ ਡਾਕੂਮੈਂਟ ਦੀ ਜਿਹੜੀ ਫਾਈਲ ਹਜੇ ਡਿਸਕਲੋਜ਼ ਨਹੀਂ ਕੀਤੀ ਗਈ ਉਸ 'ਚ ਕੀ ਕੁਝ ਹੋ ਸਕਦਾ ਹੈ ਇਹ ਕਲੀਅਰਲੀ ਮਤਲਬ ਸ਼ਾਇਦ ਇਹ ਸੰਭਾਵਨਾ ਵੀ ਹੋ ਸਕਦੀ ਹੈ ਵੀ ਸ਼ਾਇਦ ਇੰਡੀਅਨ ਗਵਰਨਮੈਂਟ ਨੇ ਕੁਛ ਨਾ ਕੁਛ ਐਸਾ ਕੁਛ ਉਹਨਾਂ ਨੂੰ ਰਿਕੁਐਸਟ ਕੀਤੀ ਹੋਏ ਵੀ ਤਾਂ ਕਿ ਉਹ ਚੀਜ਼ਾਂ ਨੂੰ ਬੈਨ ਕਰੇ ਅਤੇ ਤਾਂ ਹੀ ਉਹ ਕੀਤੀਆਂ ਗਈਆਂ ਔਰ ਮੋਰਓਵਰ ਇਹ ਅੱਡੀ ਵੱਡੀ ਨਸ਼ਲ ਖੁਸ਼ੀ ਸੀਗੀ ਕਿ ਇੰਟਰਨੈਸ਼ਨਲ ਲੈਵਲ ਤੱਕ ਇਹਦਾ ਅਸਰ ਹੋਇਆ ਅਤੇ ਉਹ ਆਪਣੀ ਜਿਹੜੀ ਆਪਣਾ ਟ੍ਰੇਡਿੰਗ ਜਿਹੜੀ ਹੈਗੀ ਹੈ ਉਹ ਟਾਈਪ ਨੂੰ ਦੇਖਦੇ ਹੋਏ ਉਹ ਇਨਸਕਿਓਰ ਵੀ ਉਹ ਫੀਲ ਕੀਤਾ ਉਹਨਾਂ ਨੇ ਦੂਜੀ ਮੈਂ ਗੱਲ ਕਰੂੰਗਾ ਜਿਹੜੀ ਤੁਸੀਂ ਗੱਲ ਕੀਤੀ ਵੀ ਹੁਣ ਕੀ ਹੋਇਆ ਦੇਖੋ ਉਸ ਟਾਈਮ ਜਿਵੇਂ ਢਿੱਲੋਂ ਸਾਹਿਬ ਨੇ ਵੀ ਕਿਹਾ ਉਹ ਫਾਈਲਾਂ 'ਚ ਪਤਾ ਨਹੀਂ ਐਸਾ ਕੀ ਹੋਏਗਾ ਇੰਡੀਅਨ ਗਵਰਨਮੈਂਟ ਦਾ ਸ਼ਾਇਦ ਕੋਈ ਐਸਾ ਪ੍ਰੈਸ਼ਰ ਹੋਏਗਾ ਵੀ ਜੇ ਉਸ ਟਾਈਮ ਹੋਇਆ ਕਿਉਂਕਿ ਹੁਣ ਵੀ ਤਾਂ ਪ੍ਰੋਟੈਸਟ ਹੋ ਰਹੇ ਹੁਣ ਕਿਉਂ ਨਹੀਂ ਰੋਕਿਆ ਜਾ ਰਿਹਾ ਮੋਰਓਵਰ ਉਸ ਤੋਂ ਬਾਅਦ ਪੋਲੀਟੀਕਲ ਫਾਈਲਮ ਖੋਲ੍ਹਿਆ ਗਿਆ ਪੋਲੀਟੀਕਲ ਫਾਈਲਮ ਲੈ ਕੇ ਤਕਰੀਬਨ ਜਿਹੜੇ ਪੰਜਾਬ ਦੇ ਨੌਜਵਾਨ ਜਿਹੜੇ ਇਨਸਕਿਓਰ ਸੀਗੇ ਜਿਨ੍ਹਾਂ ਨੂੰ ਫਰਜ਼ੀ ਇਨਕਾਊਂਟਰਾਂ 'ਚ ਮਾਰਨ ਦੀ ਕੋਸ਼ਿਸ਼ ਕੀਤੀ ਗਈ ਔਰ ਮਾਰਿਆ ਵੀ ਗਿਆ ਉਹ ਜਿਹੜੇ ਨੌਜਵਾਨ ਸੀਗੇ ਉਹ ਪੋਲੀਟੀਕਲ ਫਾਈਲਮ ਲੈ ਕੇ ਇੰਗਲੈਂਡ 'ਚ ਵਸੇ ਵੀ ਜਾ ਕੇ ਉਹ ਕਿਉਂ ਖੋਲ੍ਹਿਆ ਗਿਆ ਅਤੇ ਇਹ ਹੁਣ ਦੋਨੇ ਚੀਜ਼ਾਂ ਡਿਫਰੈਂਟ ਹੈ ਨੈਚੁਰਲੀ ਇੰਡੀਅਨ ਗਵਰਨਮੈਂਟ ਨੇ ਉਸ ਟਾਈਮ ਕੁਛ ਨਾ ਕੁਛ ਐਸਾ ਜੋ ਰਿਲੇਸ਼ਨ ਜੋ ਉਹਦੇ ਨਾਲ ਯੂਕੇ ਨਾਲ ਸੀਗਾ ਉਹਦੇ ਨਾਲ ਕੋਈ ਐਕਸਚੇਂਜ ਆਫ ਲੈਟਰਸ ਜਾਂ ਕੁਛ ਨਾ ਕੁਛ ਕੀਤੇ ਹੋਣਗੇ ਜਿਹੜਾ ਉਸ ਟਾਈਮ 'ਤੇ ਪਰਟੀਕੁਲਰ ਉਸ ਟਾਈਮ 'ਤੇ ਇਹ ਚੀਜ਼ ਹੋਈ ਜਿਹੜੀ ਕਿ ਬੜੀ ਮੰਦਭਾਗੀ ਘਟਨਾ ਵਿਕਰਮਜੀਤ ਸਿੰਘ ਈਵਨ ਕਿ ਯੂਕੇ ਦੀ ਡੈਮੋਕ੍ਰੇਸੀ ਨੂੰ ਵੀ ਇਹ ਧੱਕਾ ਪਹੁੰਚਾਉਂਦੀ ਠੀਕ ਹੈ ਵਿਕਰਮਜੀਤ ਸਿੰਘ ਇੱਕ ਸਵਾਲ ਬੜਾ ਅਜੀਬ ਜਿਹਾ ਹੈਗਾ ਜੇ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਦੀ ਹਮਾਇਤ ਤੋਂ ਬਿਨਾਂ ਕੋਈ ਸਰਕਾਰ ਭਾਰਤ ਵਿੱਚ ਆਉਂਦੀ ਹੈ ਫਿਰ ਦਸਤਾਵੇਜ਼ ਜਾਰੀ ਹੋ ਸਕਦੇ ਆ ਵਿਕਰਮਜੀਤ ਸਿੰਘ possibility hai because actually when we come to the so called interest of the indian state congress or bjp ve zara koi farak nahi hai ga aur eh gal bilkul pakki hai gi hai ke blue star nu bhi alke advani ne publicly endorse kita rss aur unhan di thinking bhi pura endorse kar diya ne eh jehdi blue star hoya but eh sare debate vich ek point jehda apan central point eh hai ga ke assi kehne sardaran di badi badnaami hui bada eh hoya but i think we also have to look within ਕਿ ਅਗਰ ਅਸੀਂ ਟੈਰਰਿਜ਼ਮ ਟੂ ਰਿਜ਼ੋਰਟ ਕਰੀਏ ਐਜ਼ ਅ ਪੋਲੀਟੀਕਲ ਮੀਨਸ ਔਰ ਜਾ ਕੇ ਅਸੀਂ ਲੋਕਾਂ ਨੂੰ ਮਾਰੀਏ ਖਾਲਿਸਤਾਨ ਦੇ ਬੈਨਰ ਦੇ ਅੰਡਰ ਜਾਂ ਖਾਲਿਸਤਾਨ ਜ਼ਿੰਦਾਬਾਦ ਫੋਰਸ ਅੰਡਰ ਦੈਨ ਦ ਸਿੱਖਸ ਵੀ ਆਰ ਆਲਸੋ ਟੂ ਬਲੇਮ ਆਰ ਸੈਲਵਸ ਅਗਰ ਅਸੀਂ ਆਪਣੇ ਹਰਿਮੰਦਰ ਸਾਹਿਬ ਵਿੱਚ ਐਂ ਜੇ ਖਾੜਕੂ ਪਿੰਡਰਾਂ ਵਾਲੇ ਜਿਸ ਤਰ੍ਹਾਂ ਬਿਠਾ ਕੇ ਬੰਦੂਕਾਂ ਲੈ ਕੇ ਬੈਠੇ ਹੋਏ ਚਿੱਟਾਂ ਕੱਢ ਰਹੇ ਨੇ ਅਤੇ ਬੰਦੇ ਮਾਰ ਰਹੇ ਨੇ ਅਤੇ ਵੀ ਹੈਵ ਆਲਸੋ ਆਰ ਸੈਲਵਸ ਟੂ ਬਲੇਮ ਤੁਸੀਂ ਖਾੜਕੂ ਮੰਨਦੇ ਹੋ ਜਨਰਲ ਸਿੰਘ ਪਿੰਡਰਾਂ ਬਿਲਕੁਲ ਮੰਨਣਾ ਮਾਨੂੰ ਖੜਾਕੂ ਔਰ ਉਹਦੇ ਇੱਕ ਆਮ ਗੈਂਗਸ ਨੇ ਪੰਜਾਬ ਨੂੰ ਇੰਨਾ ਨੁਕਸਾਨ ਪਹੁੰਚਾਇਆ ਕਿ ਪੰਜਾਬ ਉਹਦੇ ਬਾਅਦ ਰਿਕਵਰ ਨਹੀਂ ਕੀਤਾ ਢਿੱਲੋਂ ਸਾਹਿਬ ਤੁਸੀਂ ਵੀ ਖਾੜਕੂ ਮੰਨਦੇ ਹੋ ਦੇਖੋ ਮੈਂ ਕੋਈ ਨਹੀਂ ਖਾੜਕੂ ਮੰਨਦਾ ਹੀ ਵਾਜ਼ ਐਟ ਦ ਰਿਸੀਵਿੰਗ ਐਂਡ ਗੱਲ ਕਿੱਥੋਂ ਸ਼ੁਰੂ ਹੋਈ ਗੱਲ ਪਾਣੀਆਂ ਤੋਂ ਰਿਵਰ ਵਾਟਰ ਇਸ਼ੂਜ਼ ਤੋਂ ਸ਼ੁਰੂ ਹੋਈ ਗੱਲ ਅਨਕਨਸਟੀਟਿਊਸ਼ਨਲੀ
जिहड़ी उस वेले दी सरकार ने पंजाब दा जिहड़ा पानी आ जिहड़ा विदन दी फ्रेम विदन द सॉवरेंटी ऑफ द स्टेट स्टेट सबजैक्ट आ वाटर क्योंकि स्टेट दी डेफिनेशन च लैंड आउंदी आ लैंड दा बाई प्रोडक्ट आ रिवर वाटर और वह सारा पानी अनकंस्टीट्यूशनली पंजाब चो बाहर कढ़ता जे दरबारा सिंह जे सुप्रीम कोर्ट दे कोल सिख गए भी सुप्रीम कोर्ट फैसला कर दे इन अकॉर्डेंस विद द लॉ ऑफ द लैंड तो दरबारा सिंह ते प्रेशर पा के इंदिरा गांधी 1980 दे विच उस नूं विड्रॉ कराया केस वट वॉज रोंग सिक्स वर आसकिंग पहला तो उन्होंने मेमोरेंडम दिते रिक्वेस्ट कीतियां नैगोशिएटिंग टेबल ते गए यही तरीके आ डेमोक्रेटिक या तुसी पीसफुल नॉन वायलेंट तुसी एजिटेशन कीता ता वो सारे मैथड्स जिहड़े डेमोक्रेटिक सिस्टम दे विच सिख कर चुके सीगे और सब तो लास्ट सी भी तुसी कोर्ट ऑफ लॉ कोल जाओ जो हिंदुस्तान की लैंड ऑफ लॉ वो तो तुसी इंसाफ लै लो वो इंसाफ भी नहीं लैन दिता तो तुसी की कर रहे हो यू आर क्रिएटिंग ए सिचुएशन इंटेंशनली पुशिंग द परसन अगेंस्ट द वॉल तो उस वॉल दे अगेंस्ट जो वो रिएक्ट कर रहा कोई बंदा जिहड़ा बेइंसाफी एक्सैप्ट नहीं कर सकता सिखिज़म एक ऐसा हुण तुसी गल ब्लू स्टार मैं ऑपरेशन नहीं इहनूं कहिंदा ऑपरेशन पॉजिटिव हुंदा मेरे लिए यह बहुत बड़ा एक हादसा है सिखां दे इतिहास दे विच जिहड़ा ना मिटन वाला दाग ना दुखांत है बहुत वड्डा जिहड़ा ना मिटन वाला दाग है एक मिनट तो इस दे विच के जी बी दी भी इनवॉल्वड जिहड़ी नोन आ नॉट ओनली इन इंडिया द वर्ल्ड ओवर हुण के जी बी दी की इंट्रस्ट हैगा इस ईवेंट दे विच उह भी देखण वाली गल आ इस तरह आप ब्रिटिश का देखिया उन्होंने जी असली फाइल डीकोड नहीं कर रहे हो तो उन्होंने अच्छा दूसरी इंपॉर्टेंट गल कि गवर्नमेंट ऑफ इंडिया के जोड़े पेपर आ 30 साल तो बाद डीकोड हो जाते हैं सारे लेकिन ब्लू स्टार के उ पेपर डीकोड नहीं कर रहे मैं थोनों एक गल दसनी चाहना जी इन्हों पुछी सी स्टेट की जी पॉलिसी होंगी पोलीटिकल प्रोग्रामा तो डिफरेंट होंगी स्टेट इंडियन स्टेट की जिहड़ी पॉलिसी आ उसदे इंपॉर्टेंट डिसीजनज आ दे आर मेड एट रॉ नॉट ऑन द फ्लोर ऑफ द पार्लीमेंट यू शुड ट्राई टू अंडरस्टैंड दैट तो इस करके सिखां दे नाल जिहड़ी स्टेट की एक पॉलिसी आ जिहड़ी कंटिन्यू कर रही है 1947 तो डाउन अप द प्रेजेंट उस दे नाल कोई फर्क नहीं पेगा बीजेपी सेंटर दे विच आ या उस दे विच कांग्रेस आ एब्सोल्युटली चलो एक छोटा ब्रेक लेने को मैं आ रहा विक्रम जी सर एक छोटा ब्रेक लेने को तो थोड़े डॉक्यूमेंट आ ठीक है ब्रेक तो बाद वापस आ रहे हैं सवाल बहुत सारे है कि दस देने दस्तावेज प्रदर्शन तो हुण भी हो रहे मुजाहरे हुण भी हो रहे हैं कि हुण ओह जी स्थिति तो नहीं बन सकती सवाल यह भी है इस सवाल का जवाब हजे लेना बनता ब्रेक तो बाद आके पुछांगे फिर कि बरतानवी सरकार वांग भारत सरकार भी साका नीला तरह जुड़े दस्तावेज जब तक क्यों नहीं करती विक्रमजीत जी ने राह की गल की है रॉ की गल इज एब्सोल्युटली इंडियन स्टेट की पॉलिसीज जिहड़ियां ने दे हैव वेरी हाई क्लास कास्ट इंटरस रीजनल इंटरस उन्होंने मैनोरिटीज़ नू समटाइम्स मैन्यूपुलेट मैनोरिटीज़ के इन्हों आप यूज़ करिए और एक हवा क्रिएट करिए पोलराइजेशन क्रिएट करिए और ये बीजेपी भी वही करती कांग्रेस भी वही करती है दे आर सेम इन दिस थिंग बट दिस पॉइंट दैट प्रोफेसर टिल्लो इज मेकिंग दैट पिंडरांवाले वॉज पुश टू द वॉल मेरा सवाल प्रोफेसर टिल्लो तो यह है कि तुसी लॉ चले गए तोड़ा वो नहीं है उसका यह मतलब है कि तुसी निर्दोषा नू कट कट के मारिया है तुसी पिंडरांवाले नू जस्टिफाई कर रहे हो उधर खड़े ही हैड नो अदर मीनस ऑफ प्रोटेस्ट एक्सेप्ट टू किल पीपल एंड दैट पीपल हु हैड नो रोल इन जुडिशरी और द पॉलिटिक्स ऑफ द गवर्नमेंट ऑफ इंडिया एंड बसा चो कट के मार रहे तुसी कह रहे हो जी ही वाज पुश टू द वॉल ठीक है एक मिनट मार एक मिनट मैनू पॉलिटिकल करेक्शन चाहिए मैं सॉरी टू से ए सिख गुरु कदी ए जी गल नु कंडोन नहीं करनगे चाहे सी किन्ने बड़े भी गल्ला मारिए द सिख गुरुज विल नेवर कंडेम द मर्डर ऑफ इनोसेंट एक एक मिनट मार सतवीं वाड़िया पिंडरांवाले तुसी की मानदे हो देखो उस टाइम दो तरह दी मूवमेंट सीगियां एक मूवमेंट जिहड़ी जिवें ढिल्लो साहब दस रहे हैं ते दूजी मूवमेंट जिहड़ी सीगी दूजी कुछ लोग जिहड़े कि अपना अपने आप नूं पंजाब नूं आजाद कराउण दे नाते या कोई अपने आप डिप्लोमैटिक जवान दो तुसी जरनैल सिंह पिंडरांवाले नूं की मानदे हो देखो जरनैल सिंह पिंडरांवाले दी कंप्लीट 350 तां पढ़ी नहीं हैगी कंप्लीट मैं दस्सां नहीं आम आदमी पार्टी दा व्यू दस्सो ना आम आदमी पार्टी की मानदी है जरनैल सिंह पिंडरांवाले नूं देखो आम आदमी पार्टी जरनैल सिंह पिंडरांवाले नूं जो उत्थे होया ऑपरेशन ब्लू स्टार च उन्हां दा उहदा मतलब मारिया गया ते जो हरिमंदर साहब च जो होया ਉਹ ਹਰਮੰਦਰ ਸਾਹਿਬ ਚ ਨਹੀਂ ਹੋਣਾ ਚਾਹੀਦਾ ਬੜਾ ਗਲਤ ਹੋਇਆ ਨਹੀਂ ਜਵਾਬ ਹੈਗਾ ਤੁਹਾਡਾ ਉਹਨਾਂ ਨੂੰ ਉੱਥੇ ਬੈਠ ਕੇ ਬੰਦੂਕਾਂ ਲੈ ਕੇ ਠੀਕ ਸੀਗਾ ਤੁਸੀਂ ਕਿਉਂ ਕਿਉਂ ਬਾਈ ਜੀ ਬੈਠ ਕੇ ਲੋਕਾਂ ਨੂੰ ਮਾਰੇ ਉਹ ਵੀ ਠੀਕ ਸੀਗਾ ਭੱਜ ਨਹੀਂ ਰਹੇ ਮੈਂ ਉਹੀ ਕਹਿ ਰਿਹਾ ਹਰਮੰਦਰ ਸਾਹਿਬ ਚ ਉਹ ਚੀਜ਼ ਨਹੀਂ ਹੋਣੀ ਚਾਹੀਦੀ ਸੀਗੀ ਨਹੀਂ ਜਵਾਬ ਦੇ ਰਹੇ ਗੁਰਪ੍ਰੀਤ ਸਿੰਘ ਤੁਸੀਂ ਕੀ ਮੰਨਦੇ ਹੋ
संत जरनैल सिंह पिंडरां वाले संत जरनैल सिंह पिंडरां वाले ठीक है ਤੁਸੀਂ ਉਹ ਮੰਨਦੇ ਬਿਲਕੁਲ ਮੰਨਦੇ ਕਾਂਗਰਸ ਵੀ ਮੰਨਦੀ ਹੈ ਕਾਂਗਰਸ ਮੰਨਦੀ ਹੈ ਨਾ ਬਿਲਕੁਲ ਮੰਨਦੀ ਹੈ ਬਿਲਕੁਲ ਮੰਨਦੀ ਹੈ ਕਾਂਗਰਸ ਮੰਨਦੀ ਸ਼ਾਬਾਸ਼ ਮੰਨਦੀ ਹੈ ਮੰਨਦੀ ਹੈ ਕਿਉਂ ਮੰਨਦੀ ਹੈ ਸ਼ੋਰ ਹੋ ਤੁਸੀਂ ਇਸ ਗੱਲ ਤੇ ਮੈਂ ਸ਼ੋਰ ਹਾਂ ਹਾਂ ਇਸ ਗੱਲ ਤੋਂ ਪਾਜਦੇ ਤਾਂ ਨਹੀਂ ਬਿਲਕੁਲ ਨਹੀਂ ਪਾਜਦੇ ਹਰੀ ਸਿੰਘ ਗਰੇਵਾਲ ਤੁਸੀਂ ਕੀ ਮੰਨਦੇ ਹੋ ਇਹਦਾ ਮਤਲਬ ਕਾਂਗਰਸ ਜਿਹੜੀ ਹੈ ਦੇਸ਼ ਨੂੰ ਤੋੜਨਾ ਚਾਹੁੰਦੀ ਸੀ ਸੰਤ ਪਿੰਡਰਾਂ ਵਾਲਿਆਂ ਨੂੰ ਜੋ ਕਹਿੰਦੇ ਆ ਚਲੋ ਦੇ ਉਹਨੂੰ ਬੋਲਣ ਦੋ ਬੋਲਣ ਦੋ ਪਿੰਡਰਾਂ ਵਾਲਿਆਂ ਨੂੰ ਫਿਰ ਕਾਂਗਰਸ ਨੂੰ ਪੂਰੀ ਗੱਲ ਕਰ ਲੈਣ ਅਤੰਕਵਾਦ ਫੈਲਾਇਆ ਉਹਨਾਂ ਨੇ ਕਤਲੋਗਾਰਤ ਕਰਵਾਈ ਅਤੰਕਵਾਦ ਫੈਲਾਇਆ ਕਤਲੋਗਾਰਤ ਕਰਾਈ ਕਾਂਗਰਸ ਮੰਨਦੀ ਹੈ ਨਾ ਇਹ ਕਾਂਗਰਸ ਤੋਂ ਜਵਾਬ ਮੰਗਾਂਗੇ ਅਸੀਂ ਇੱਕ ਮਿੰਟ ਸੁਣ ਲਓ ਮੰਨ ਲਓ ਜਵਾਬ ਤੁਸੀਂ ਜੇ ਸੰਤ ਜਰਨੈਲ ਸਿੰਘ ਪਿੰਡਰਾਂ ਵਾਲਾ ਕਾਤਲ ਸੀ ਔਰ ਉਹ ਟੈਰਰਿਸਟ ਸੀ ਔਰ ਉਹਨੇ ਬੱਸਾਂ ਚੋਂ ਕੱਢ ਕੱਢ ਕੇ ਆਪ ਬੰਦੇ ਮਾਰੇ ਜਾਂ ਮਰਵਾਏ ਅੱਜ ਤੱਕ ਉਹਦੇ ਖਿਲਾਫ ਕੋਈ ਐਫ ਆਈ ਆਰ ਕਿਉਂ ਨਹੀਂ ਹੈ ਅੱਜ ਤੱਕ ਉਹਦੇ ਖਿਲਾਫ ਇਨ ਦ ਲੀਗਲ ਪ੍ਰੋਸੈਸ ਆਫ ਇੰਡੀਆ ਜਿਹੜਾ ਕਿ ਸਿੱਖਾਂ ਤੇ ਵੈਸੇ ਹੀ ਹਾਵੀ ਸੀ ਫਿਰ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ ਅਟੈਕ ਕਿਉਂ ਕਰਵਾਇਆ ਦਰਬਾਰ ਸਾਹਿਬ ਤੇ ਅਟੈਕ ਕਿਉਂ ਕੀਤਾ ਕਾਂਗਰਸ ਨਹੀਂ ਤਾਂ ਕੀਤਾ ਇਹਦੇ ਮਤਲਬ ਤੁਸੀਂ ਤੁਸੀਂ ਆਪਣੀ ਆਨਸਰ ਯਾਰ ਇਨ ਨਾ ਡਿਸਟਰਕਸ਼ਨ ਮੈਂ ਤੁਹਾਨੂੰ ਸਵਾਲ ਕਰ ਰਿਹਾ ਨਾ ਫਿਰ ਦਰਬਾਰ ਸਾਹਿਬ ਤੇ ਅਟੈਕ ਕਿਉਂ ਕੀਤਾ ਸਾਡੀ ਕਮਿਊਨਿਟੀ ਡਿਸਟਰੋਏ ਕਰਾ ਰਹੇ ਹੋ ਸੁਣੋ ਜਦੋਂ ਅਟੈਕ ਹਰਮੰਦਰ ਸਾਹਿਬ ਤੇ ਕੀਤਾ ਗਿਆ ਉੱਥੇ ਮੋਰਚਾ ਕਿਹੜਾ ਲੱਗਿਆ ਸੀਗਾ ਕਪੂਰੀ ਦਾ ਸ਼ਿਫਟ ਹੋਇਆ ਸੀ ਜਦੋਂ ਉੱਥੇ ਸ਼ਿਫਟ ਹੋਇਆ ਅਕਾਲੀਆਂ ਨੇ ਔਰ ਬੀਜੇਪੀ ਨੇ ਰਲ ਕੇ ਉਸ ਮੋਰਚੇ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਇਹਨਾਂ ਦੇ ਹੱਥੋਂ ਮੋਰਚਾ ਚਲਾ ਗਿਆ ਸੀ ਔਰ ਉਹਦਾ ਇਫੈਕਟਿਵ ਡਿਕਟੇਟਰ ਸੰਤ ਜਰਨੈਲ ਸਿੰਘ ਪਿੰਡਰਾਂ ਵਾਲਾ ਸੀ ਠੀਕ ਹੈ ਜੀ ਇਹਨਾਂ ਨੇ ਮੁੜ ਕੇ ਜਦੋਂ ਦੇਖਿਆ ਵੀ ਸਾਡੇ ਹੱਥੋਂ ਗੱਲ ਜਾਂਦੀ ਹੈ ਉਸ ਸਮੇਂ ਦੀ ਸਰਕਾਰ ਨੇ ਦਰਬਾਰਾ ਸਿੰਘ ਦੀ ਸਰਕਾਰ ਐਕਚੁਅਲੀ ਇਲੈਕਟਡ ਗਵਰਨਮੈਂਟ ਚੱਲ ਰਹੀ ਸੀ ਲੇਕਿਨ ਇਹਨਾਂ ਨੇ ਇੱਕ ਸਿਚੁਏਸ਼ਨ ਇਹੋ ਜਿਹੀ ਕ੍ਰੀਏਟ ਕਰਕੇ ਪੈਰਲਲ ਇੱਕ ਗਵਰਨਮੈਂਟ ਸ਼ੁਰੂ ਕਰਵਾਈ ਔਰ ਉਹਦਾ ਨਾਂ ਵਰਤ ਕੇ ਪਿੰਡਰਾਂ ਵਾਲੇ ਦਾ ਇਹਨਾਂ ਨੇ ਇੱਕ ਉੱਥੇ ਜਿਹੜੀ ਚਾਲ ਰਚੀ ਆ ਆਰ ਐਸ ਐਸ ਨੇ ਅਤੇ ਅਕਾਲੀਆਂ ਨੇ ਕਿ ਇਹ ਇੱਥੇ ਜੇ ਖਲਲ ਹੋਰ ਮਚੂਗਾ ਦਰਬਾਰਾ ਸਿੰਘ ਦੀ ਸਰਕਾਰ ਟੁੱਟਦੀ ਹੈ ਉਹ ਟੁੱਟ ਵੀ ਗਈ ਸਰਕਾਰ ਵੀ ਟੁੱਟ ਗਈ ਲੇਕਿਨ ਹੋਇਆ ਕਿ ਫੋਰ ਯੋਰ ਇਨਫੋਰਮੇਸ਼ਨ ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ ਨੇ ਇੱਕ ਵਾਰੀ ਨਹੀਂ ਕਈ ਵਾਰੀ ਇਹ ਰਿਕੁਐਸਟ ਕੀਤੀ ਕਿ ਸਾਨੂੰ ਇੱਥੋਂ ਜਾ ਕੇ ਕਿਤੇ ਹੋਰ ਜਗ੍ਹਾ ਦੇ ਉੱਤੇ ਅਸੀਂ ਆਪਦਾ ਮੋਰਚਾ ਲਾ ਲਈਏ ਜਿਹੜੇ ਕਿ ਅਕਾਲੀਆਂ ਨੇ ਅਤੇ ਉਹਨਾਂ ਨੇ ਨਹੀਂ ਐਕਸੈਪਟ ਕੀਤਾ ਔਰ ਦੂਸਰੀ ਗੱਲ ਦੂਸਰੀ ਗੱਲ ਹਥਿਆਰ ਲੈ ਕੇ ਹਰਿਮੰਦਰ ਸਾਹਿਬ ਦੇ ਵਿੱਚ ਅੱਜ ਵੀ ਜਾਂਦੇ ਲੋਕ ਠੀਕ ਹੈ ਜੀ ਹਥਿਆਰ ਲੈ ਕੇ ਜਾਣਾ ਸਿੱਖ ਦਾ ਤੁਸੀਂ ਐਕਸੈਪਟ ਕਰ ਰਹੇ ਹੋ ਕਾਂਗਰਸ ਦੇ ਨਾਲ ਅਕਾਲੀ ਬੀਜੇਪੀ ਵੀ ਜ਼ਿੰਮੇਵਾਰ ਸੀ ਇਹ ਐਕਸੈਪਟ ਕਰ ਰਹੇ ਹੋ ਤੁਸੀਂ ਡੀਆਈਜੀ ਅਟਵਾਲ ਮੈਂ ਕਾਂਗਰਸ ਨੂੰ ਜ਼ਿੰਮੇਵਾਰ ਤਾਂ ਠਹਿਰਾਉਣਾ ਉਸ ਸਮੇਂ ਦੀ ਸਰਕਾਰ ਨੂੰ ਸਿਰਫ ਇਸ ਕਰਕੇ ਦੈਟ ਦੇ ਵਰ ਮਿਸਲੈਡ ਐਂਡ ਪ੍ਰੈਸ਼ਰਾਈਜ਼ਡ ਇਨਟੂ ਡੂਇੰਗ ਸਮਥਿੰਗ ਵਿਚ ਵਾਸ ਸਟੂਪੈਂਡਸ ਇਦੋਂ ਮਾੜੀ ਗੱਲ ਕੋਈ ਹੋਣੀ ਨਹੀਂ ਸੀ ਬੀਜੇਪੀ ਵੀ ਜ਼ਿੰਮੇਵਾਰ ਸੀ ਆਰਐਸਐਸ ਜ਼ਿੰਮੇਵਾਰ ਸੀ ਐਬਸੋਲੂਟਲੀ 110% ਸਹੀ ਗੱਲ ਤਾਂ ਇਹਨਾਂ ਬਿਲਕੁਲ ਜ਼ਿੰਮੇਵਾਰ ਸੀ ਇਸ ਕਰਕੇ ਤੁਸੀਂ ਡਾਕੂਮੈਂਟ ਚੈੱਕ ਨਹੀਂ ਕਰਦੇ ਇਹ ਜਿਹੜੇ ਕਾਂਗਰਸ ਦੇ ਪ੍ਰਵਕਤਾ ਨੇ ਪਹਿਲੀ ਗੱਲ ਤਾਂ ਡਾਕਟਰ ਸਾਹਿਬ ਨੂੰ ਇਹ ਨਹੀਂ ਗਿਆਨ ਕਿ ਸਾਡਾ ਉਸ ਵੇਲੇ ਅਕਾਲੀ ਦਲ ਨਾਲ ਸਮਝੌਤਾ ਨਹੀਂ ਸੀ ਔਰ ਆਰਐਸਐਸ ਦੀ ਕੋਈ ਇਨਵੋਲਵਮੈਂਟ ਨਹੀਂ ਸੀ ਸਿੱਖਾਂ ਨਾਲ ਆਰਐਸਐਸ ਦੀ ਦੁਸ਼ਮਣੀ ਸ਼ੁਰੂ ਤੋਂ ਚੱਲੀ ਆਉਂਦੀ ਹੈ ਦੱਸੋ ਤੁਹਾਡਾ ਸਰ ਸਰਕਾਰ ਵੀ ਉਦੋਂ ਵੀ ਅਸੀਂ ਚਲਾਉਂਦੇ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਸੀ ਜਦੋਂ ਇੰਦਰਾ ਗਾਂਧੀ ਸੀ ਉਦੋਂ ਚਲਾਉਂਦੇ ਸੀ ਫਿਰ ਡਾਕੂਮੈਂਟ ਦੇ ਦਿਓ ਫਿਰ ਕੀ ਗੱਲ ਕਰ ਰਹੇ ਅਰਜੀਤ ਕਰੇ ਮੈਂ ਡਾਕੂਮੈਂਟ ਦੇ ਦਿਓ ਫਿਰ ਤੁਸੀਂ ਨਹੀਂ ਦੱਸ ਦਿਓ ਜੀ ਆ ਜਾਣਗੇ ਦੱਸ ਦਿਓ ਲੋਕਾਂ ਨੂੰ ਦੱਸਦੇ ਆ ਡਾਕੂਮੈਂਟ ਵੀ ਆ ਜਾਣਗੇ ਐਕਸਪੋਜ਼ ਹੁੰਦੇ ਆ ਜਾਣਗੇ ਹੌਸਲਾ ਰੱਖੋ ਜਦ ਜਾਣਗੇ ਦੇਖ ਲਿਓ 3 ਸਾਲ ਹੋ ਗਏ ਇਹਨੇ ਡਾਕੂਮੈਂਟ ਨੂੰ ਜਵਾਬ ਮਿਲ ਜੂਗਾ ਜਿਹੜੇ ਹਾਂ ਤੁਹਾਡੇ ਕੋਲ ਪਹਿਲੀ ਗੱਲ ਤਾਂ ਨਹੀਂ ਕਿਹੜੇ ਡਾਕੂਮੈਂਟ ਦੀ ਗੱਲ ਕਰ ਰਹੇ ਡਾਕੂਮੈਂਟ ਦਮ ਹੀ ਨਹੀਂ ਹੈ ਜਿਹੜੇ ਡਾਕੂਮੈਂਟ ਦੀ ਗੱਲ ਇਹਨਾਂ ਦਾ ਦਮ ਨਹੀਂ ਹੈ ਪਹਿਲੀ ਗੱਲ ਤਾਂ ਇਹ ਕਾਂਗਰਸ ਦੀ ਲਾਈਨ ਹੀ ਨਹੀਂ ਲੈ ਰਹੇ ਕਿਉਂ ਨਹੀਂ ਲੈ ਰਹੇ ਤੁਹਾਨੂੰ ਜਿਆਦਾ ਪਤਾ ਮੈਨੂੰ ਜੋ ਇਹ ਗੱਲਾਂ ਕਰ ਰਹੇ ਨੇ ਆਰਐਸਐਸ ਦੇ ਬੰਦੇ ਦਿੱਲੀ ਦੇ 184 ਦੇ ਕਤਲੇਆਮ ਚ ਇਨਵੋਲਵ ਸੀਗੇ ਬਾਈ ਨੇ ਆਪਦਾ ਜਵਾਬ ਨਹੀਂ ਦਿੰਦੇ ਤੁਸੀਂ ਆਰਐਸਐਸ ਆਰਐਸਐਸ ਕਹੀ ਜਾਂਦੇ ਹੋ ਇਨਵੋਲਵ ਸੀ ਆਰਐਸਐਸ ਦੇ ਬੰਦੇ ਕਿੱਥੇ ਇਨਵੋਲਵ ਸੀ ਇਨਵੋਲਵ ਸੀਗੇ ਲਿਆਓ ਹਰ ਇੱਕ ਮੀਡੀਆ ਰਿਪੋਰਟ ਹੈ ਕੋਈ ਗੱਲ ਹੈ ਇੱਕ ਮੀਡੀਆ ਰਿਪੋਰਟ ਚੈੱਕ ਲਓ ਕੇਜਰੀਵਾਲ ਇਹੀ ਕੰਮ ਕਰਦਾ ਆਇਆ ਕੇਜਰੀਵਾਲ ਸਿੱਖਾਂ ਦਾ ਦੁਸ਼ਮਣ ਹੈ ਉਹ ਕਰਦਾ ਆਇਆ ਇਹ ਕੰਮ ਵਿਕਰਮ ਜੀ ਜਿਹੜੇ ਡਾਕੂਮੈਂਟ ਜਨਤਕ ਕਰਨ ਦੀ ਗੱਲ ਤੁਸੀਂ ਫੇਰ ਮੁੰਡੇ ਮਰਵਾਉਣਾ ਚਾਹਦੇ ਹੋ ਪੰਜਾਬ ਚ ਸਾਰਿਆਂ ਦਾ ਨਹੀਂ ਤੁਸੀਂ ਕਿਹੜੇ ਡਾਕੂਮੈਂਟ ਦੀ ਕਰ ਰਹੇ ਜਿਹੜੇ ਬ੍ਰਿਟਿਸ਼ ਗਵਰਨਮੈਂਟ ਦੇ ਡਾਕੂਮੈਂਟਸ ਨੇ ਕਿ ਇੰਡੀਅਨ ਗਵਰਨਮੈਂਟ ਦੇ ਡਾਕੂਮੈਂਟਸ ਇੰਡੀਅਨ ਡਾਕੂਮੈਂਟਸ ਜਿਹੜੇ ਇੰਡੀਅਨ ਗਵਰਨਮੈਂਟ ਅਸੀਂ ਗੱਲ ਕਰ ਰਹੇ ਬ੍ਰਿਟਿਸ਼ ਗਵਰਨਮੈਂਟ ਜਿਹੜੀ ਡਾਕੂਮੈਂਟਸ ਰਿਲੀਜ਼ ਕਰ ਰਹੀ ਹੈ ਅਸੀਂ ਨਾਲੇ ਵੀ ਸਵਾਲ ਕਰ ਰਹੇ ਨਾ ਇੰਡੀਅਨ ਗਵਰਨਮੈਂਟ ਕਿਉਂ ਨਹੀਂ ਜਾਰੀ ਕਰਦੀ ਆਪਦੇ ਡਾਕੂਮੈਂਟ ਨਹੀਂ ਵਿੱਚ ਪਾਰਟਿਕੂਲਰ ਸੈਟ ਆਫ ਡਾਕੂਮੈਂਟਸ ਆਰ ਯੂ ਲੁਕਿੰਗ ਫੋਰ ਰਿਗਾਰਡਿੰਗ ਬਲੂ ਸਟਾਰ ਬਲੀ ਬਲੂ ਸਟਾਰ ਨਾਲ ਰਿਗਾਰਡਿੰਗ ਉਹਦੇ ਡਾਕੂਮੈਂਟ ਜਿੱਤੇ ਹੋਣੇ ਚਾਹੀਦੇ ਇੰਡੀਅਨ ਗਵਰਨਮੈਂਟ ਨੇ ਤਾਂ 1962 ਹੈਂਡਰਸਨ ਬੁੱਕਸ ਰਿਪੋਰਟ ਨਹੀਂ ਰਿਲੀਜ਼ ਕੀਤੀ ਵਿਕਰਮ ਜੀ ਨੋ ਦੇ ਆਰ ਯੂ ਸੀ ਦਾ ਫੋਕਸ ਇਜ਼ ਔਨ ਦਾ ਵੇ ਦਾ ਬ੍ਰਿਟਿਸ਼ ਹੈਵ helped in Mrs. Gandhi in Blue Star. ਉਹਨਾਂ ਦਾ ਖਾਲਿਸਤਾਨ 'ਤੇ ਕੀ ਅਪਰੋਚ ਹੈ ਬਿਕੋਜ਼ ਅ ਸਬਸਟੈਂਸ਼ੀਅਲ ਸਿੱਖ ਪਾਪੂਲੇਸ਼ਨ ਰਿਜ਼ਾਈਡਸ ਇਨ ਇੰਗਲੈਂਡ ਓਕੇ ਸੋ ਦ ਪੁਆਇੰਟ ਇਜ਼ ਕਿ ਉਹਨਾਂ ਦੇ ਡਾਕੂਮੈਂਟਸ ਕੀ ਲੈ ਅੱਜ ਚਰਚਾ ਉਹਦੇ ਬਾਰੇ ਨਹੀਂ ਨਹੀਂ ਉਹ ਤਾਂ ਹੈ ਵਿਕਰਮਜੀਤ ਪਰ ਇੱਥੇ ਮੰਗ ਵਾਰ ਵਾਰ ਕੀਤੀ ਜਾਂਦੀ ਇੰਡੀਅਨ ਗਵਰਨਮੈਂਟ ਵੀ ਆਪਣੇ ਡਾਕੂਮੈਂਟ ਦੱਸੇ ਨਾ ਇੰਡੀਅਨ ਗਵਰਨਮੈਂਟ ਦਾ ਉਦੋਂ ਕੀ ਸਾਰਾ ਕਨੈਕਸ਼ਨ ਸੀਗਾ ਕੀ ਰੋਲ ਸੀਗਾ ਕਿੰਨੇ ਕਿੰਨੇ ਗਵਰਨਮੈਂਟ ਦੀ ਜਿਹੜੀ ਰੋਲ ਹੈ ਬਲੂ ਸਟਾਰ ਵਿੱਚ ਇਜ਼ ਅ ਵੈਰੀ
ब्लू स्टार दे पहला इन्होंने बिल्डअप क्यों अलाउ किया, पहला एक पिंडरांवाला जिस तरह मॉन्स्टर फ्रैंकनस्टाइन मॉन्स्टर क्रिएट क्यों किया कि उन्हों तुसी क्रिएट करके हरिमंदर साहब बिठा लिया, फिर क्या इन्हों कढ़ना है, कढ़न लई तुसी डायरेक्ट इन्फेंट्री दे एजॉल्ट लगाए, इन्फेंट्री फेल हो गई, कमांडोज लगाए, कमांडोज फेल हो गए, पैरा कमांडोज लगाए, वह भी अल्टीमेटली परिक्रमा से टैंक चढ़ा के गोले मारे इन्होंने अकाल तख्त, तद जाके रेजिस्टेंस खत्म हुई है। सो ऑपरेशन ब्लू स्टार वॉज अ कंप्लीटली बॉच्ड अप ऑपरेशन एंड ये कांग्रेस का बड़ा हैवी रोल है। और तुसी आ देखो कि जेडे कांग्रेस इल्जाम लगा रही है अकाली बीजेपी दा, एनी गवर्नमेंट दैट हैड बीन इन पावर दैट टाइम वुड हैव बीन ब्लेम, इट इज जस्ट अनफॉर्चूनेट दैट द कांग्रेस वाज इन पावर एट दैट टाइम। आप पंजाबी च गल करिए ज्यादा, चलो पंजाबी च मैं दस देना इनदा जवाब कि कोई भी सरकार उस समय दी हुंदी और उस तो एक गलती हुई हुंदी ते बदनामी ओही होनी सी जो अज कांग्रेस दी हो रही है, लेकिन प्रधानमंत्री मुल्क दी ਉਹਨੂੰ ਇਹ ਪੜਾਇਆ ਜਾਂਦਾ ਆਰਐਸਐਸ ਵੱਲੋਂ ਬੀਜੇਪੀ ਵੱਲੋਂ ਅਕਾਲੀਆਂ ਵੱਲੋਂ ਕਿ ਤੇਰੇ ਮੁਲਕ ਦੇ ਟੋਟੇ ਹੋ ਜਾਣਗੇ, ਬਾਰਡਰ ਸਟੇਟ ਆ ਉਧਰੋਂ ਕਸ਼ਮੀਰ ਚ ਰੌਲਾ, ਉਧਰੋਂ ਜੇ ਖਾਲਿਸਤਾਨ ਦਾ ਮੁੱਦਾ ਚੱਕ ਲਿਆ। ਮੰਤਰੀ ਨੂੰ ਆਪ ਨੂੰ ਨਹੀਂ ਪਤਾ ਸੀਗਾ ਵੀ ਦੇਸ਼ ਕਿਵੇਂ ਚੱਲਣਾ, ਪ੍ਰਧਾਨਮੰਤਰੀ ਅਕਾਲੀ ਬੀਜੇਪੀ ਤੋਂ ਚੱਲਦੀ ਪਈ ਸੀ, ਇਹ ਉਹ ਰੌਲਾ ਕੀ ਹੈ, ਇਹੋ ਜਿਹੇ ਬਿਆਨ ਦਈਆਂ ਨੇ ਤੁਸੀਂ ਗੁਰਪ੍ਰੀਤ ਸਿੰਘ? ਇੱਕ ਮਿੰਟ ਦੱਸੋ, ਦੂਜੀਆਂ ਪਾਰਟੀਆਂ ਪੜਾ ਰਹੀਆਂ ਸੀਗੀਆਂ ਪਰ ਭਾਰਤੀ ਪ੍ਰਧਾਨਮੰਤਰੀ ਨੂੰ, ਇਹਨਾਂ ਦੀਆਂ ਸਰਕਾਰਾਂ ਦੂਜੀਆਂ ਪਾਰਟੀਆਂ ਜਾ ਰਹੀਆਂ ਨੇ, ਕਿੰਨਾ ਪ੍ਰੈਸ਼ਰ ਪਾਇਆ ਅਡਵਾਨੀ ਨੇ ਖੁਦ ਮੰਨਦਾ ਉਹ, ਲਓ ਦੱਸੋ ਉਦੋਂ ਇੰਦਰਾ ਗਾਂਧੀ ਨੂੰ ਬਿਨਾਂ ਸੁਣੇ ਕਿ ਪ੍ਰੈਸ਼ਰ ਪੈ ਗਿਆ, ਉਹ ਬਾਹਰ ਬੈਠਾ ਪ੍ਰੈਸ਼ਰ ਪਾਈ ਗਿਆ, ਕੰਸਲਟੈਂਸੀਜ਼ ਹੋਈਆਂ ਬਈ ਤੁਸੀਂ ਤਾਂ ਆਇਰਨ ਲੇਡੀ ਕਹਿੰਦੇ ਹੋ, ਆਇਰਨ ਲੇਡੀ ਕਹਿੰਦੇ ਵਿਰੋਧੀ ਦੱਸਦੇ ਪਏ ਸੀ ਪਰ ਪ੍ਰਧਾਨ ਮੰਤਰੀ ਨੂੰ ਵੀ ਕਿਸ ਤਰੀਕੇ ਨਾਲ ਕੰਮ ਕਰਨਾ ਕੀ ਕਿਵੇਂ ਕਰਨਾ, ਦੋ ਤੇ ਸੀਟਾਂ ਸੀਗੀਆਂ ਅਪੋਜੀਸ਼ਨ ਵੀ ਇਨਕਲੂਡ ਹੋਈ, ਉਹ ਰਿਕਾਰਡਿਡ ਹੈਗੀ ਹੈ ਉਹਨਾਂ ਦੇ ਆਪਣੇ ਵਾਈਟ ਪੇਪਰ ਚ ਵੀ ਰਿਕਾਰਡਿਡ ਆ, ਦੂਸਰੇ ਪਾਸੇ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਿਖਿਆ ਉਹਦੇ ਵਿੱਚ ਵੀ ਰਿਕਾਰਡਿਡ ਹੈਗੀ ਆ, ਵਿਚ ਇਜ਼ ਏ ਟਰੁੱਥਫੁਲ ਥਿੰਗ ਵਿਚ ਹੈਜ਼ ਹੈਪਨਡ। ਤਾਂ ਇਹ ਜਿਹੜਾ ਐਡਾ ਬੜਾ ਫੈਸਲਾ ਸੀ ਉਸ ਦੇ ਵਿੱਚ ਅੱਜ ਵੀ ਡਿਬੇਟ ਹੋ ਰਹੀ ਹੈ। ਜੈ ਰਾਮ ਦੀ ਕਿਤਾਬ ਰੀਸੈਂਟਲੀ ਆਈ ਹੈ, ਮੇਰਾ ਖਿਆਲ ਬਿਕਰਮਜੀਤ ਨੇ ਉਹਦੇ ਐਕਸਰਪਟਸ ਪੜ੍ਹੇ ਹੋਣੇ। ਮੇਰਾ ਸਵਾਲ ਲੈ ਲਓ ਡਾਕਟਰ, ਮੇਰਾ ਸਵਾਲ ਲੈ ਲਓ ਨਾਲ, ਇਹਦਾ ਮਤਲਬ ਉਸ ਵੇਲੇ ਦੀ ਸਰਕਾਰ ਦਾ ਇਕੱਲਾ ਇਹ ਫੈਸਲਾ ਨਹੀਂ ਸੀ ਜੇ ਬ੍ਰਿਟਿਸ਼ ਗਵਰਨਮੈਂਟ, ਮੇਰਾ ਸਵਾਲ ਲੈ ਲਓ, ਬ੍ਰਿਟਿਸ਼ ਗਵਰਨਮੈਂਟ ਦੀ ਵੀ ਭੂਮਿਕਾ ਦਾ ਜ਼ਿਕਰ ਕੀਤਾ ਜਾ ਰਿਹਾ, ਇਜ਼ਰਾਈਲ ਦਾ ਵੀ ਜ਼ਿਕਰ ਕੀਤਾ ਜਾ ਰਿਹਾ, ਇੱਥੋਂ ਜਿਹੜੇ ਲੀਡਰ ਸੀਗੇ ਵਿਰੋਧੀ ਪਾਰਟੀਆਂ ਦਾ ਉਹਨਾਂ ਦਾ ਵੀ ਵਿੱਚ ਸਮਰਥਨ ਸੀਗਾ, ਇਹਦਾ ਮੈਂ ਮਿਲ ਜੁਲ ਕੇ ਸਾਰਿਆਂ ਨੇ ਇਕੱਠਿਆਂ ਨੇ ਕੀਤਾ ਹੈ। ਓ ਯੈਸ, ਇਹ ਬੜੀ ਵੱਡੀ ਗੱਲ ਆ, ਇਹ ਗੱਲ ਇੰਨੀ ਛੋਟੀ ਨਹੀਂ ਜਿੰਨੀ ਅਸੀਂ ਸਮਝਦੇ ਹਾਂ, ਉਹ ਇੰਨੀ ਛੋਟੀ ਵੀ ਨਹੀਂ ਜਿੰਨੀ ਬਿਕਰਮਜੀਤ ਜੀ ਸਮਝੇ। ਅਖਬਾਰਾਂ ਦੀਆਂ ਸੁਰਖੀਆਂ ਤੋਂ ਲੈ ਕੇ ਜਰਨੈਲ ਸਿੰਘ ਕੋਈ ਐਡੀ ਵੱਡੀ ਚੀਜ਼ ਨਹੀਂ ਸੀ ਜਿਹੜਾ ਕਿ ਐਡਾ ਬੜਾ ਕਰੈਕਟਰ ਸੀ। ਗੱਲ ਹੈ ਸਿੱਖਾਂ ਦੀ ਮਾਨਸਿਕਤਾ ਨੂੰ ਹਮੇਸ਼ਾ ਲਈ ਸੱਟ ਮਾਰਨੀ, ਸਿੱਖਾਂ ਨੂੰ ਟੋਟਲੀ ਡਿਮੋਰਲਾਈਜ਼ ਕਰ ਦੇਣਾ, ਸਿੱਖਾਂ ਨੂੰ ਸਿੱਖੀ ਨਾਲੋਂ ਤੋੜਨ ਦੀ ਇੱਕ ਬਹੁਤ ਵੱਡੀ ਕੰਸਪੀਰੇਸੀ ਇੰਟਰਨੈਸ਼ਨਲ ਲੈਵਲ 'ਤੇ ਹੋਈ ਆ, ਜਿਹਦੇ ਵਿੱਚ ਇੰਦਰਾ ਗਾਂਧੀ, ਜਿਹਦੇ ਵਿੱਚ ਬੀਜੇਪੀ ਦੇ ਕਾਰਨਕੁਨ, ਜਿਹਦੇ 'ਚ ਐਲ ਕੇ ਅਡਵਾਨੀ ਦੀ ਆਪਣੀ ਕਿਤਾਬ ਵੀ ਹੈ। ਹੁਣ ਜੈਰਾਮ ਜਿਹੜਾ ਹੈ MP ਮੈਂਬਰ ਪਾਰਲੀਮੈਂਟ, ਉਸ ਨੇ ਖੁੱਲ੍ਹੇ ਤੌਰ 'ਤੇ ਕਿਹਾ ਹਸਕਰ, ਹੂ ਵਾਜ਼ ਦਾ ਮੋਸਟ ਕਲੋਜ਼ੈਸਟ ਐਡਵਾਈਜ਼ਰ ਟੂ ਮਿਸਿਜ਼ ਇੰਦਰਾ ਗਾਂਧੀ, ਔਰ 24 ਘੰਟੇ ਉਹ ਐਡਵਾਈਸ ਦਿੰਦਾ ਸੀ, ਉਸ ਨੇ ਇਹ ਗੱਲ ਕਹੀ ਹੈ ਵੀ ਇਹ ਕੰਮ ਨਾ ਤੂੰ ਕਰ। ਲੇਕਿਨ ਕੁਛ ਐਸੇ ਆਦਮੀ ਸੀ, ਲੈਟ ਮੀ ਗਿਵ ਯੂ ਅਨਦਰ ਸਟੇਟਮੈਂਟ, ਜਿਹੜੇ ਚਾਹੁੰਦਾ ਸੀ ਇੰਦਰਾ ਗਾਂਧੀ ਖਤਮ ਹੋ ਜਾਵੇ, ਕਤਲ ਹੋ ਜਾਵੇ। ਸ਼ੀ ਕੁੱਡ ਨੋਟ ਰਿਕਗਨਾਈਜ਼ ਐਂਡ ਐਕਨੋਲੇਜ ਉਹ ਫਰੈਂਡ ਆ ਜਾਂ ਐਨੀਮੀ ਆ ਜਿਹੜੇ ਉਹਨੂੰ ਕਹਿੰਦੇ ਸੀ ਤੂੰ ਬਲੂ ਸਟਾਰ ਕਰ ਦੇ। ਔਰ ਉਹ ਗੱਲ ਸਾਰੀ ਪਪੁਲ ਜੈਕਾਰ ਦੀ ਕਿਤਾਬ ਆ, ਮੇਰਾ ਖਿਆਲ ਆ ਇਹਨਾਂ ਨੇ ਜ਼ਰੂਰ ਪੜ੍ਹੀ ਹੋਣੀ ਆ, ਜਿਹੜੀ ਬੈਸਟ ਬਾਇਓਗ੍ਰਾਫੀ ਆ ਇੰਦਰਾ ਗਾਂਧੀ, ਉਸ ਦੇ ਵਿੱਚ ਉਹ ਦੱਸਦੀ ਆ ਜਦੋਂ ਬਲੂ ਸਟਾਰ ਖਤਮ ਹੋਇਆ ਉਸ ਤੋਂ ਬਾਅਦ ਉਹ ਕਹਿਣ ਲੱਗੀ ਵੀ ਮੇਰੀ ਛਾਤੀ 'ਤੇ ਰਾਤ ਨੂੰ 1 ਜਾਂ 2 ਵਜੇ ਇੱਕ ਦਾੜੀ ਵਾਲਾ ਬੰਦਾ ਚੜ੍ਹ ਜਾਂਦਾ, ਉਸ ਤੋਂ ਬਾਅਦ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਮੈਂ ਨਹੀਂ ਕਹਿ ਰਿਹਾ ਬਿਕਰਮਜੀਤ ਜੀ, ਇਹ ਪਪੁਲ ਜੈਕਾਰ ਦੀ ਕਿਤਾਬ ਆ ਜਿਹੜੀ ਉਹਦੀ ਕਲੋਜ਼ੈਸਟ ਫਰੈਂਡ ਸੀਗੀ, ਔਰ ਬੈਸਟ ਬਾਇਓਗ੍ਰਾਫੀ ਖੁਸ਼ਵੰਤ ਸਿੰਘ ਨੇ ਲਿਖਿਆ ਇੰਦਰਾ ਗਾਂਧੀ 'ਤੇ ਉਹ ਹੈ। ਤੋ ਇੰਦਰਾ ਗਾਂਧੀ ਉਸ ਵੇਲੇ ਰੀਅਲਾਈਜ਼ ਕਰ ਚੁੱਕੀ ਸੀ, ਮੈਂ ਸਟੇਟਸਮੈਨ ਦੇ ਵਿੱਚ ਇੱਕ ਲੀਡਿੰਗ ਆਰਟੀਕਲ ਲਿਖਿਆ ਸੀ ਕਿ ਜਿਨ੍ਹਾਂ ਬੰਦਿਆਂ ਨੇ ਐਡਵਾਈਜ਼ ਕੀਤੀ ਸੀ ਇੰਦਰਾ ਗਾਂਧੀ ਨੂੰ, ਇੰਦਰਾ ਗਾਂਧੀ ਦੇ ਫਰੈਂਡ ਨਹੀਂ ਸੀ, ਦੇ ਵਰ ਦਾ ਗ੍ਰੇਟੈਸਟ ਐਨੀਮੀਜ਼ ਆਫ ਇੰਦਰਾ ਗਾਂਧੀ, ਔਰ ਉਹ ਇੰਦਰਾ ਗਾਂਧੀ ਨੂੰ ਮਰਵਾਉਣਾ ਚਾਹੁੰਦੇ ਸੀ, ਜੇ ਐਲ ਕੇ ਅਡਵਾਨੀ ਨੇ ਐਡਵਾਈਜ਼ ਦਿੱਤੀ ਆ ਤਾਂ ਆਈ ਥਿੰਕ ਹੀ ਵਾਜ਼ ਨਾਟ ਹਰ ਸਿੰਸੀਅਰ ਫਰੈਂਡ। ਔਰ ਇੰਦਰਾ ਗਾਂਧੀ ਦਾ ਇਕੱਲੀ ਦਾ ਫੈਸਲਾ ਨਹੀਂ ਸੀ, ਮੈਂ ਫਿਰ ਕਹਿ ਰਿਹਾ, ਉਹੀ ਕਹਿ ਰਿਹਾ, ਆਈ ਵਿਲ ਟੈਲ ਯੂ ਦਾ ਬੈਕਗ੍ਰਾਉਂਡ, ਨਹੀਂ ਨਹੀਂ ਲੈਟ ਮੀ ਗਿਵ ਅਨਦਰ ਸਟੇਟਮੈਂਟ।
ਬਿਕਰਮ ਜੀ ਜੀ ਬਹੁਤ ਜ਼ੋਰ ਦੀ ਕਹਿੰਦੇ ਆ ਜੀ ਇੱਥੇ ਆਤੰਕਵਾਦ ਹੋ ਗਿਆ, ਸਿੱਖ ਹੋ ਗਏ, ਜਰਨੈਲ ਸਿੰਘ ਹੋ ਗਿਆ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਕਾਵੇਰੀ ਦਾ ਇਸ਼ੂ ਆ, 5 ਡਿਸੀਜਨ ਸੁਪਰੀਮ ਕੋਰਟ ਦੇ ਆਏ ਆ ਅਗੇਂਸਟ ਕਰਨਾਟਕਾ, ਕੀ ਉਹ ਇੰਪਲੀਮੈਂਟ ਹੋ ਗਏ? ਪਾਣੀ ਇੱਕ ਬਹੁਤ, ਬਿਕਰਮ ਜੀ ਜੀ ਤੁਸੀਂ ਪਾਣੀ ਦੀ ਅਹਿਮੀਅਤ ਤੱਕ ਪਹੁੰਚੇ। ਆਈ ਐਮ ਨਾਟ ਅ ਡਿਸਪਿਊਟਿੰਗ, ਲਿਸਨ ਟੂ ਮੀ, ਲਿਸਨ ਟੂ ਮੀ, ਡੋਨਟ ਗਿਵ ਟੂ ਦ ਪੁਆਇੰਟ, ਡੋਨਟ ਟਾਕ ਅਬਾਊਟ ਪਿੰਡਰਾਵਾਲੇ ਟੈਰਰਿਜ਼ਮ। ਨਹੀਂ ਨਹੀਂ ਨਹੀਂ, ਤੁਸੀਂ ਆਪਣੀ ਓਪਨ ਸਟੇਟਮੈਂਟ ਜੋ ਮਰਜ਼ੀ ਦਿਓ, ਹੀ ਵਾਸ ਐਨ ਇਨਸਟਰੂਮੈਂਟ ਵਿਚ ਵਾਸ। ਚਲੋ ਠੀਕ ਹੈ, ਇੱਕ ਛੋਟਾ ਬ੍ਰੇਕ ਲੈਣਾ, ਮੈਂ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਬਹੁਤ ਸਾਰੇ ਹੈ ਕਿ ਆ ਇਹਨਾਂ ਸਵਾਲਾਂ ਦੇ ਵਿਚਾਲੇ ਆ ਜਿਹੜੇ ਉਹ ਹੋਰ ਸਵਾਲ ਆ ਜਿਹੜੇ ਕਿਤੇ ਦੱਬਣਾ ਚਾਹੁੰਦੇ, ਉਹ ਸਵਾਲ ਪੁੱਛਣੇ ਜ਼ਰੂਰ ਆ ਵਾਪਸ ਆ ਰਹੇ। ਬਰਤਾਨਵੀ ਸਰਕਾਰ ਵਾਂਗ ਭਾਰਤ ਸਰਕਾਰ ਵੀ ਸਾਕਾ ਨੀਲਾ ਤਰ੍ਹਾਂ ਨਾਲ ਜੁੜੇ ਦਸਤਾਵੇਜ਼ ਜਨਤਕ ਕਿਉਂ ਨਹੀਂ ਕਰਦੀ? ਜਦੋਂ ਇਹ ਚੀਜ਼ ਆਉਂਦੀ ਹੈ ਸਾਹਮਣੇ ਤਾਂ ਇੱਕ ਦਸਤਾਵੇਜ਼ ਜਿਹੜਾ ਸਾਡੇ ਕੋਲ ਆਇਆ ਹੈਗਾ, ਉਸ ਦਸਤਾਵੇਜ਼ ਵਿੱਚ ਕਲੀਅਰ ਕੱਟ ਲਿਖਿਆ ਹੋਇਆ ਕਿ ਵਪਾਰ ਖਾਤਰ ਸਿੱਖਾਂ ਦੇ ਪ੍ਰਦਰਸ਼ਨ ਨੂੰ ਰੋਕਣਾ ਚਾਹੁੰਦੀ ਸੀ ਬਰਤਾਨਵੀ ਸਰਕਾਰ। ਵਿਕਰਮਜੀਤ ਸਿੰਘ, ਮੇਰਾ ਸਵਾਲ ਬੜਾ ਸਿੱਧਾ ਹੈਗਾ ਕਿ ਹੁਣ ਵੀ ਮੁਜ਼ਾਹਰੇ ਉੱਥੇ ਹੋ ਰਹੇ ਆ, ਹੁਣ ਵੀ ਪ੍ਰਦਰਸ਼ਨ ਹੋ ਰਿਹਾ, ਇੱਧਰੋਂ ਇੰਡੀਅਨ ਗੌਰਮੈਂਟ ਜਿਹੜੀ ਇਤਰਾਜ਼ ਜਿਤਾ ਚੁੱਕੀ ਹੈਗੀ ਹੈ, ਜੇ ਉਦੋਂ ਇਹ ਸਾਰਾ ਕੁਝ ਕੀਤਾ ਜਾ ਸਕਦਾ ਸੀਗਾ ਵਪਾਰ ਦੀ ਖਾਤਰ, ਕਿ ਹੁਣ ਵੀ ਇਹੋ ਜਿਹੇ ਹਾਲਾਤ ਤਾਂ ਨਹੀਂ ਹੈਗੇ? ਨਹੀਂ, ਹੁਣ ਦੇਖੋ, ਇਫ ਯੂ ਨੋਟਿਸ, ਜਿਹੜੇ ਇੰਡੀਆ ਯੂਕੇ ਦੇ ਫੋਰਨ ਰਿਲੇਸ਼ਨਸ ਹੈ, ਦੇ ਆਰ ਨੋਟ ਦ ਸੇਮ ਜਿਹੜੇ ਮਾਰਗਰਟ ਥੈਚਰ ਦੇ ਟਾਈਮ ਵਿੱਚ ਸੀਗੇ। ਦੈਟ ਇਜ਼ ਵਨ ਵੈਰੀ ਮੇਜਰ ਜੀਓ ਪੋਲੀਟੀਕਲ ਔਰ ਜੀਓ ਇਕਨੋਮਿਕ ਫੈਕਟਰ। ਉਸ ਟਾਈਮ ਮਾਰਗਰਟ ਥੈਚਰ ਵਾਜ਼ ਓਵਰ ਕੀਨ ਟੂ ਅਬਲਾਈਜ ਮਿਸਿਸ ਦ ਗਾਂਧੀ ਫੈਮਿਲੀ, ਸਪੈਸ਼ਲੀ ਮਿਸਿਸ ਗਾਂਧੀਜ਼ ਡੈਥ, ਐਂਡ ਦੈਨ ਰਾਜੀਵ ਵਾਜ਼ ਵੈਰੀ ਕਲੀਅਰ ਕਿ ਤੁਸੀਂ ਸਿੱਖ ਐਕਸਟ੍ਰੀਮਿਸਟ ਨੂੰ ਸਪੋਂਸਰ ਕਰ ਰਹੇ ਹੋ, ਠੀਕ ਹੈ। ਬਟ ਨਾਓ ਇਫ ਯੂ ਨੋਟਿਸ, ਜਿਹੜੇ ਇੰਡੀਆ ਦੇ ਯੂਕੇ ਦੇ ਰਿਲੇਸ਼ਨਸ ਆ ਆਰ ਪ੍ਰੀਟੀ ਕੋਲਡ, ਜਿਹਨੂੰ ਕਹਿੰਦੇ ਨਾ, ਦੇ ਆਰ ਨੋਟ ਵਾਰਮ। ਸੋ ਇੰਨੀ ਉਹਨਾਂ ਦੀ ਕੰਸਿਡਰੇਸ਼ਨ ਨਹੀਂ ਰਹੇਗੀ ਫੋਰ ਇੰਡੀਅਨ ਇੰਟਰਸਟ, ਇੰਡੀਅਨ ਫੋਰਨ ਪਾਲਿਸੀ ਔਰ ਇੰਡੀਅਨ ਇੰਟਰਸਟ ਫੋਰ ਖਾਲਿਸਤਾਨ। ਬਟ ਇਹ ਮੁੱਦਾ ਇੱਕ ਹੈਗਾ, ਬਿਕੋਜ਼ ਇੰਡੀਆ ਨੂੰ ਕਸ਼ਮੀਰ 'ਚ ਬੜੀ ਜ਼ਬਰਦਸਤ ਅਨਰੈਸਟ ਹੈ, ਪਾਕਿਸਤਾਨ ਇਜ਼ ਪਲੇਇੰਗ ਅ ਡੀਵੀਅਸ ਗੇਮ, ਜਿਸ ਤਰ੍ਹਾਂ ਯੂ ਐੱਸ ਐੱਸ ਆਰ ਨੇ ਵਾਰਨ ਕੀਤਾ ਸੀਗਾ ਕਿ ਅਗਰ ਤੁਸੀਂ ਹਰਿਮੰਦਰ ਸਾਹਿਬ ਨੂੰ ਨਹੀਂ ਕਲੀਅਰ ਕਰਦੇ ਤਾਂ ਪਾਕਿਸਤਾਨ ਇਜ਼ ਗੋਇੰਗ ਟੂ ਅਟੈਕ ਪੰਜਾਬ, ਅਤੇ ਉੱਥੇ ਭਿੰਡਰਾਂਵਾਲੇ ਨੇ ਖਾਲਿਸਤਾਨ ਦਾ ਟੈਂਪਲ ਵਿੱਚ ਮੋਰਚਾ ਕੱਢ ਕੇ ਡੈਕਲਰੇਸ਼ਨ ਆਫ ਖਾਲਿਸਤਾਨ ਕਰ ਦੇਣਾ। ਦੈਟ ਇਜ਼ ਵਾਈ ਮਿਸਿਸ ਗਾਂਧੀਜ਼ ਐਡਵਾਈਜ਼ਰ ਸੈਡ ਕਿ ਤੁਸੀਂ ਫਟਾਫਟ ਆਪਰੇਸ਼ਨ ਕਰਕੇ ਇਹਨਾਂ ਨੂੰ ਕੱਢੋ, ਕਿਉਂਕਿ ਯੂ ਐੱਸ ਕੇ ਜੀ ਬੀ ਨੇ ਵਾਰਨ ਕੀਤਾ ਕਿ ਪਾਕਿਸਤਾਨ ਅਟੈਕ ਕਰ ਦੂਗਾ, ਖਾਲਿਸਤਾਨ ਡਿਕਲੇਰੇਸ਼ਨ ਭਿੰਡਰਾਂਵਾਲੇ ਕਰੇਗਾ। ਇੱਕ ਗੱਲ ਕਹੀ ਹੈ ਕਿ ਉਹੋ ਜਿਹੇ ਰਿਸ਼ਤੇ ਹੁਣ ਨਹੀਂ ਹੈਗੇ, ਨਹੀਂ ਹੈਗੇ। ਇਹਦਾ ਮਤਲਬ ਹੁਣ ਉੱਥੋਂ ਦੀ ਗੌਰਮੈਂਟ ਚਾਹੁੰਦੀ ਹੈ ਕਿ ਉੱਥੇ ਪ੍ਰਦਰਸ਼ਨ ਹੁੰਦੇ ਰਹਿਣ, ਜੋ ਕਿ ਆਵਾਜ਼ ਚੁੱਕਦਾ ਉੱਥੋਂ ਦੀ ਗੌਰਮੈਂਟ, ਇਹ ਕਹਿੰਦੀ ਹੈ ਕਿ ਉੱਥੋਂ ਦੇ ਕਾਨੂੰਨ ਮੁਤਾਬਕ ਹਰ ਇੱਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈਗਾ। ਇਹਦਾ ਮਤਲਬ ਪ੍ਰਦਰਸ਼ਨ ਹੁੰਦੇ ਰਹਿਣਗੇ, ਰੈਫਰੈਂਡਮ ਦੀ ਗੱਲ ਰਹਿਣਗੇ। ਯੂਕੇ ਗਵਰਨਮੈਂਟ ਵਿਲ ਨਾਟ ਕਰੈਕ ਡਾਊਨ ਔਨ ਡੈਮੋਸਟ੍ਰੇਸ਼ਨਸ ਆਫ ਖਾਲਿਸਤਾਨੀ ਡੈਮੋਸਟ੍ਰੇਸ਼ਨ, ਜਿਸ ਤਰ੍ਹਾਂ ਮਿਸਿਸ ਮਾਰਗਰਟ ਥੈਚਰ ਵਾਂਟਡ ਟੂ ਡੂ ਔਰ ਡਿਡ, ਠੀਕ ਹੈ। ਸੈਕੰਡਲੀ, ਬ੍ਰਿਟਿਸ਼ ਦੀ ਅਗਰ ਤੁਸੀਂ ਜੀਓ ਪੋਲੀਟੀਕਲ ਗੇਮ ਦੇਖੋ ਓਵਰ ਦੀ ਡੈਕੇਡਸ ਆਫਟਰ ਪਾਰਟੀਸ਼ਨ, ਉਹਨਾਂ ਨੇ ਸਿੱਖਸ ਨੂੰ ਇੱਕ ਪੌਨ ਰੱਖਿਆ ਹੋਇਆ ਐਜ਼ ਅ ਪੌਨ ਇਨ ਦਰ ਜੀਓ ਪੋਲੀਟੀਕਲ ਗੇਮਸ ਇਨ ਦਾ ਇੰਡੀਅਨ ਸਬ ਕੰਟੀਨੈਂਟ। ਈਵਨ ਪਾਰਟੀਸ਼ਨ ਵਿੱਚ ਪਾਕਿਸਤਾਨ ਨੂੰ ਬ੍ਰਿਟਿਸ਼ ਨੇ ਕ੍ਰੀਏਟ ਇਸ ਲਈ ਕੀਤਾ ਸੀ ਫੋਰ ਦੇਅਰ ਇੰਟਰਸਟ, ਦੋ ਵੱਡੇ ਇੰਟਰਸਟ, ਇੱਕ ਤਾਂ ਤੁਹਾਡੇ ਆਇਲ ਫੀਲਡਸ ਜਿਹੜੇ ਅਰੇਬੀਆ ਦੇ ਆਇਲ ਫੀਲਡਸ ਹੈ, ਦੂਜਾ ਟੂ ਕੀਪ ਅ ਬਫਰ ਬਿਟਵੀਨ ਦੀ ਐਡਵਾਂਸ ਆਫ ਰਸ਼ੀਆ ਐਂਡ ਦ ਯੂ ਐੱਸ ਐੱਸ ਆਰ ਟੂਵਰਡਸ ਦੀ ਸਾਊਥ ਏਸ਼ੀਆ ਐਂਡ ਅਫਗਾਨਿਸਤਾਨ। ਠੀਕ ਹੈ, ਸੋ ਇਹਨਾਂ ਨੇ, ਔਰ ਤੁਸੀਂ ਇੱਕ ਗੱਲ ਦੇਖੋ, ਅਸੀਂ ਕਹਿੰਦੇ ਹਾਂ ਕਿ ਬ੍ਰਿਟਿਸ਼ ਐਂਡ ਸਿੱਖਸ ਵਿੱਚ ਬੜੇ ਇੰਟੈਗਨਿਜ਼ਮ ਸੀ, ਨਹੀਂ, ਆਈ ਥਿੰਕ ਇਟ ਇਜ਼ ਅ ਮੋਰ ਗ੍ਰੇ ਏਰੀਆ। ਅਗਰ ਤੁਸੀਂ ਦੇਖੋ, ਸਿੱਖਸ ਆਰ ਆਲਸੋ ਮੇਨਟੇਨਡ ਬਾਏ ਦ ਬ੍ਰਿਟਿਸ਼ ਇੰਡੀਅਨ ਆਰਮੀ ਐਜ਼ ਦ ਮੋਸਟ ਲੋਇਲ ਯੂਨਿਟਸ। ਅਗਰ ਮਿਊਟਨੀ ਵੀ ਕਰੈਕ ਡਾਊਨ ਕਰਨੀ ਸੀ, ਸਿੱਖ ਐਂਡ ਗੋਰਖਾ ਟਰੁੱਪਸ ਵਰ ਯੂਜ਼ਡ ਐਕਸਟੈਂਸਿਵਲੀ। ਸੋ ਆਈ ਡੋਂਟ ਥਿੰਕ ਇੰਡੀਆ ਕਲੀਅਰ ਕੱਟ ਹੈ, ਨੋ, ਆਈ ਥਿੰਕ ਇਟ ਇਜ਼ ਮੋਰ ਗ੍ਰੇ ਦੈਨ ਦੈਟ। ਕਿਤੇ ਇਹ ਤਾਂ ਨਹੀਂ ਕਿ ਵਿਦੇਸ਼ਾਂ ਦੇ ਵਿੱਚ ਵਸਦੇ ਸਿੱਖਾਂ ਨੂੰ ਕੋਈ ਕਿਸੇ ਤਰੀਕੇ ਵਰਤਣ ਦੀ ਕੋਸ਼ਿਸ਼ ਵਿੱਚ ਹੈ, ਲੱਗਦਾ ਕਿਤੇ? ਨਹੀਂ, ਦੇਖੋ, ਪਹਿਲਾਂ ਤਾਂ ਜਿਹੜਾ ਖਾਲਿਸਤਾਨ ਦਾ ਹੀ ਮੁੱਦਾ ਪੰਜਾਬ ਦੀ ਆਪਾਂ ਗੱਲ ਕਰੀਏ, ਤਾਂ ਕਿੰਨੇ ਕੁ ਪਰਸੈਂਟ ਪੰਜਾਬ 'ਚ ਲੋਕ ਹੈਗੇ ਨੇ ਜਿਹੜੇ ਕਿ ਇਸ ਮੁੱਦੇ ਨੂੰ ਹਵਾ ਦੇ ਰਹੇ ਨੇ, ਯਾਰ ਕਿੰਨੇ ਕੁ ਲੋਕ ਹੈਗੇ ਨੇ? ਅਤੇ ਹੁਣ ਫਿਰ ਆਪਾਂ ਗੱਲ ਕਰੀਏ ਯੂਕੇ ਦੀ ਗੱਲ, ਆਮ ਆਦਮੀ ਪਾਰਟੀ ਬੋਲ ਰਹੀ ਹੈ, ਇਹ ਆਮ ਆਦਮੀ ਪਾਰਟੀ ਬੋਲ ਰਹੀ ਹੈ ਜਿਹੜੀ ਗੱਲ ਤੁਸੀਂ ਹੁਣ ਕਹੀ ਹੈ। ਨਹੀਂ, ਨੈਚੁਰਲੀ ਦੇਖੋ, ਕਿੰਨੇ ਕੁ ਬੰਦੇ ਹੈਗੇ ਨੇ ਕਿ ਜਿਹੜੇ ਕਿ ਹਵਾ ਦੇ ਰਹੇ ਖਾਲਿਸਤਾਨ ਨੂੰ, ਕਿੰਨੇ ਕੁ ਪਰਸੈਂਟੇਜ ਹੈਗੀ ਹੈ, ਪਹਿਲਾਂ ਇਹ ਚੈੱਕ ਕਰੀਏ। ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦਾ ਰੋਲ ਹੈਗਾ ਕੋਈ ਨਹੀਂ, ਆਮ ਆਦਮੀ ਪਾਰਟੀ ਦਾ ਖਾਲਿਸਤਾਨ ਨਾਲ ਕੀ ਐਸਾ ਕਨੈਕਟ? ਤੁਹਾਡੇ ਤਾਂ ਸਵਾਲ ਸਾਰੀਆਂ ਪਾਰਟੀਆਂ ਕਰ ਰਹੀਆਂ, ਉਹ ਤਾਂ ਕਾਂਗਰਸ ਤੇ ਇਹਦੇ ਬੀਜੇਪੀ ਨੇ ਮਿਲ ਕੇ, ਅਕਾਲੀ ਨੇ ਮਿਲ ਕੇ ਕੀਤਾ ਸੀਗਾ। ਮੌੜ ਮੰਡੀ ਬਲਾਸਟ ਕਲੀਅਰ ਹੋ ਗਿਆ ਕਿ ਮੌੜ ਮੰਡੀ ਬਲਾਸਟ ਦੋਨਾਂ ਦੀ ਇਨਵੋਲਵਮੈਂਟ ਹੈ, ਜਿਹੜੇ ਬਾਬਿਆਂ ਦੇ ਆਸ਼ੀਰਵਾਦ ਨਾਲ ਇਲੈਕਸ਼ਨ ਲੜਦੇ ਰਹੇ ਉਹ ਮੌੜ ਮੰਡੀ ਬਲਾਸਟ ਸਾਹਮਣੇ ਆ ਕੇ ਹੁਣ ਉਹ ਇਨਕੁਆਇਰੀ ਬੰਦ ਹੋ ਗਈ। ਤੇ ਉਹ ਤਾਂ ਉਹ ਖਾਲਿਸਤਾਨੀ ਕਨੈਕਸ਼ਨ ਤਾਂ ਇਹਨਾਂ ਨੇ ਐਸਟੈਬਲਿਸ਼ ਕੀਤਾ ਸੀਗਾ, ਉਹੀ ਇਹਨਾਂ ਨੇ ਮੌੜ ਮੰਡੀ ਬਲਾਸਟ ਨੂੰ ਹਵਾ ਦੇ ਕੇ ਬੰਦ ਕਰ ਦਿੱਤਾ। ਵਿਰੋਧ ਤਾਂ ਕਰਦੇ ਹੋ ਨਾ? ਨਹੀਂ, ਦੇਖੋ ਜੇ ਹਾਂ 2020 ਦੀ ਵਿਰੋਧ ਤਾਂ ਕਰਦੇ ਆ, 2020 ਯੂਕੇ 'ਚ ਹੋ ਸਕਦਾ, ਮਤਲਬ ਪੰਜਾਬ 'ਚ ਜਾਂ ਇੰਡੀਆ 'ਚ ਕੋਈ ਰੋਲ ਨਹੀਂ ਹੈਗਾ। ਗੁਰਪ੍ਰੀਤ ਸਿੰਘ, ਤੁਸੀਂ ਕੀ ਕਹਿਣਾ ਚਾਹ ਰਹੇ ਹੋ ਤੁਸੀਂ ਲਾਸਟ ਮਿੰਟ ਤੁਹਾਡੇ? ਮੇਰਾ ਤਾਂ ਜੀ ਇੱਕ ਹੈ ਵੀ ਇੰਦਰਾ ਗਾਂਧੀ
एक कौम वास्ते। जे ओ ये वेखो के जी बी इंग्लैंड सारिया ने प्रेशर पाया कि फटाफट खाली करा ला तू, नहीं तो खालसा डिकलेयर होजूगा, जो ये कह रहे बिक्रम होनी। इंदिरा गांधी ने बेअंत सिंह सतवंत सिंह आपके सिक्योरिटी गार्ड को रखा कर दी, जो इन्ना ही घबराई से सिखा तो छाती रोज़ रात को बहिंदा सी। यू थिंक शी वाज शी सडनली लॉस्ट ऑल हर इंटैलीजेंस, या उन्हें एक सिचुएशन आपके बयान के कॉन्ट्राडिक्टरी है। पहले तुम ये गल कह रहे हो कि अकाली बीजेपी उन्होंने जाके प्रेशर पाते रहे कहते रहे, हूँ तुम कह रहे हो कि सडनली लॉस की नहीं, मैं कदों कह रहा हाँ। यू आर रिज्यूमिंग दीज पीपल हू आर सेइंग इट, दे आर रिज्यूमिंग दैट इंदिरा गांधी हैड आफ्टर ऑपरेशन ब्लू स्टार रियलाइज्ड के हुण मैनू सिख मारनगे। हाउ डिफिकल्ट वाज इट फॉर हर टू रिमूव हर सिख बॉडीगार्ड्स। गल सिर्फ इन्नी है, रौला सिर्फ यह है, अज 2019 की इलैक्शन आ रही है और पोलिटिकल गेम्स वास्ते सिखा का मोहरा हमेशा इस्तेमाल होया माइनोरिटीज करके, हर माइनोरिटी इस्तेमाल किया। मैं बीजेपी कौन वरत रहा, बीजेपी वाले और बीजेपी मैं चैलेंज करदा कि साढ़े ते तो यह दाग लगे ही लगे कि कांग्रेस का राज सी ऑपरेशन ब्लू स्टार होया करवाया की ने, कि प्रेशर थले होया, दिस इज द बिग क्वेश्चन मार्क नाउ। पहला नहीं सी, पहला सब कहते कांग्रेस ने करवाया, हूँ एज थिंग्स आर कमिंग आउट करने जनतक रिपोर्ट और असं एक्सैप्ट करा, जो है आई विल क्विट दिस पार्टी एंड विचारधारा दस दिना, असी देश की एकता अखंडता खड़े हैं, असी भिंडरांवाले की विचारधारा नूं रिजेक्ट करदे हैं, असी उस तुसी फिर उठी आ गए, मैं सवाल तुहानूं सीधा कर रहा हां, तुसी डॉक्यूमेंट जब तक क्यों नहीं करदे पे, डाकूमेंट जनतक सूट कर दी गल डिमांड कर सारे कांग्रेस डिमांड मैं इत्थे बैठ के एकदम ऐसा रिस्पोंसिबल स्टेटमेंट नहीं दे सकता, मैनूं हो सकती है जनता बिल्कुल देखो आ चीज चक्या करो, केजरीवाल भी आरएसएस का बंदा है, वह जाते रहे पहला शाखा च भी जाते रहे सब जगह जाते रहे, हुण करो गल हुण दसो, चलो कोई नहीं मैं कर लूंगा करो इत्थे विकट बैठ लो लास्ट पॉइंट हुण तुहाडा मैं कहूंगा पिट्टी जी सियासत नूं समझ ही नहीं आ रही। देखो ये सियासत दे विच जिस तरह कहिंदे ना हमाम विच सारे नंगे आ, जे फर्ज करो हरसिमरत कौर ये प्रैशर पावे प्राइम मिनिस्टर दे उत्ते, छोटी जी पार्टी आ अकाली दल दे कोल 5-7 मेरा ख्याल बंदे आ, चलो उन्हां नूं लोड़ आ थोड़े बंदियां दी भी तुसी डी कोड कर दो, उहदे च मैनूं लगदा मेरा अनुभव आ कि प्रकाश सिंह बादल भी इनवॉल्वड आ, संत हरचंद सिंह लौंगोवाल भी इनवॉल्वड सी भी तुसी अटैक करो, क्यों उहदा कारण उदा कारण आ कि जिहड़ा इन्होंने अकॉर्ड किया राजीव लौंगोवाल अकॉर्ड, उस अकॉर्ड दे विच ब्लू स्टार शब्द ही नहीं है, किड्डी वड्डी ईवेंट होगी, ये जिहड़े जर्नलिस्ट आ वो इस तरह डीकोड नहीं कर सकते, जिस तरह साडा हिस्ट्री का क्राफ्ट हुंदा सी गल नूं कढ़दे आ, वह एक बहुत वड्डा डाकूमेंट आ जिहड़ा पब्लिक होया वा, मेरी किताब दे विच वर्बेटम दिता वा लफज़ बाई लफज़,
उस दे विच ब्लू स्टार का लफज ही नहीं है और उस दे विच एस वाई एल असी आप पट के देवांगे ये अकालिया ने लिख के दिता लौंगोवाल ने जिदी अगे जाके सपोर्ट टौड़ा साहब ने भी की है बादल साहब ने भी की तो ये शो करता कि इस ईवेंट दे विच उन्हां दी मर्जी जरूर आ किस लेवल ते किन्नी फिर मांग मांग की मांग क्यों करते क्यों वो कर दे कि किथे कर दे कदे भी नहीं कर दे गए दे भी नहीं कर मिल गया नो नो वो एवी सिम्टोमैटिक आ वो कॉस्मेटिक आ असी मंगा के तुसी ना कर दे ओ ए गल कहन भी असी थोड़े नाल टुटण लगे हां जे तुसी डीकोड नहीं कर जे एडी डिमांड आ ता कर हर सिमरत बीबी कहे कि असी मैं इस्तीफा देण लगी हां क्यों नहीं तुसी ब्लू स्टार दे जे जे सुहिरदा सिखां दे नाल और गुरु दे नाल जे दरबार साहब दे नाल तां बीबी कहे ऐलानिया तौर पर भी मैं इस्तीफा देण लगी हाँ अपने मोदी जी थोड़ी मिनिस्ट्री तो जे तुसी डीकोड नहीं करते साडे थोड़ा कानून आ थोड़ा लॉ आ ते 30 साल तो बाद तुसी सारे पेपर डीकोड करदे क्यों नहीं करदे कदे भी नहीं कहेगी उन्हूं पता इस गल दा भी मेरे सौरा साहब दी इस दे विच किन्नी इनवॉल्वमेंट है किन्नी परसेंटेज आई कैन नॉट से है जरूर चलो बहुत धन्यवाद डॉक्टर ढिल्लों तुहाडा विक्रम जी सिंह तुहाडा गरेवाल साहब तुहाडा बहुत धन्यवाद गुरप्रीत सिंह तुहाडा बहुत धन्यवाद सतवीर वालिया तुहाडा बहुत धन्यवाद साका नीला तारा ते दस्तावेज जनतक कदों होणगे इस सवाल का जवाब शायद इत्थे बैठी सियासत कोल भी नहीं हैगा ते जिहड़ी इस देश नूं चला रही उहनां कोल जवाब होवेगा भी ते पर उह देण के नहीं पर असीं पुछदे रहांगे सवाल उदों तक जदों तक इह कौम है जिहड़ी उह मंगदी रहेगी कि दस्तावेजां दे विच सच आ जिहड़ा उह पता लगना चाहीदा है कि साडी कौम नाल धक्का किन्ने कीता साडी कौम दी नसलकुशी करन दी कोशिश किन्ने कीती है इह सवाल हमेशा बरकरार रहेगा जदों जदों भी मुद्दा आएगा असीं इहदे चर्चा करांगे चाहे कोई भी सवाल पुछदा रहे तुसीं वार वार इह सवाल क्यों चुकदे हो सवाल पुछने पैणगे जवाब तां ही मिलेगा बहुत धन्यवाद